बिस्मिल्लाह रहमान रहीम, अस्सलाम वालेकुम। मैं डॉक्टर सुगरा सदफ और पिलाक लोक स्टूडियो विच तुहानू जी आयां नूं आखनी आ। अज एक ऐसे शायर नूं असीं अपने स्टूडियो विच दावत दित्ती है जिन्हां दी शायरी दी एक दुनिया गवाह है और उन्हां दी मद्दा है। मैं जाती तौर ते इन्हां दी बड़ी मद्दा आं और मैं इन्हां दी शायरी नूं पढ़िया और पिलाक नूं इह वी एज़ाज़ हासिल है कि इन्हां दे हवाले नाल असीं अपना 53 नंबर भी कढ़िया। और जाहिर है कि जदों तुसी किसी एक शख्सियत ते एक हस्ती ते पूरा एक मैगजीन जड़ा कर देंदे हो तो उहदे विच कुछ ना कुछ ते नवेकला आउंदा है। अज साढ़े प्रौहणे ने राय मुहम्मद खान नासिर जिन्हां ने अज दे दौर विच पंजाबी शायरी की गल करिए, नसर की गल करिए, बोलियां की गल करिए, माहिए टप्पे या श्लोक किसी भी सिनफ के हवाले नाल गल करिए तो एक नवेकलता का एहसास सानू हुंदा है। उन्होंने जबान नू नवे लफ्ज़ दिते ने, गवाचे हुए लफ्ज़ ढूंढ के दिते ने और जबान नू असली जड़ा लहजा है वो दवान च बड़ा किरदार अदा किया है। फिर इन्हां दी जिहड़ी शायरी है खसूसन नज़्म है उहदे विच जिहड़ी सूझ सियानफ है कि वह तुसी एक बार नज़म पढ़ के नहीं कह सकते कि मैं नज़म समझ आ गई है। बाशका तो नज़म कई बार पढ़नी पैंदी है और फिर उस माहौल च जाके अपने आप नू तहय्युल दे हवाले नाल लै के जाके तो फिर समझना पैंदा है। और कई बार तो मैं राय साहब नू फोन करके पुछनी हाँ तो मैं अगरचे फलसफे की तालिब इल्म हाँ लेकिन इसके बावजूद मैं समझनी हाँ कि हर शायर फलसफी होंदा है और अगर वो अपनी शायरी विच कोई नवी चीज़ नहीं देंदा तो फिर तो वह गल्लां नहीं ने रदीफ काफिया तक मदूद ने तो गल नहीं बनती। तो असी बड़ी मुहब्बत नाल जिया नू आखने आ राय मुहम्मद खान नासिर उहनां नू सलामत रहो तुसी। और साढ़े नाल एक होर इन्हों का ताल्लुक ननकाणा साहब तो है और ननकाणा साहब बड़ी एक जरखेज़ सरजमीन पंजाब की कई हवालिया नाल ते शायरी के हवाले नाल भी ते इतों ही ताल्लुक रखदिया ने। मुबीना अकबर इन्होंने भी अपनी गायकी नाल सानू बड़ा हमेशा ही मुतासर किया, बहुत सोहना गांदियां ने, बहुत सुचा गांदियां ने और इन्हों की गायकी विच भी राय साहब का बड़ा किरदार है। और मैं इन्हों बड़ी दुआगू हाँ। तबले ते ने जुबैर खान साहब ये भी ननकाणा साहब तो तशरीफ रखते हैं लिया तुम भी जी। और हारमोनीयम ते ने जी मुनीर अहमद खान साहब, सब नू बड़ी मुहब्बत नाल जिया नू आखनी आ। ये जड़ा साड़ा वेड़ा है पिलाक लोक स्टूडियो का राय साहब ये असी बनाए इसलिए कि असी इत्थे रौनक लाई रखिए कि शायरी ते मौसीकी दा जड़ा एक आपस च संबंध होंदा है। देखो ना शायरी जड़ी है वह मौसीकी दे नाल रल के तो उहदा उहदी शान दुबाला हो जाती है, ऐसे तरीके मौसीकी नू भी लफ्ज़ चाहिए होंदे ने। तो असी ये कोशिश की कि साढ़े पंजाब के जड़े बहुत वड्डे लिखण वाले ने उन्होंने असी इत्थे बुलाइए, उन्होंने नाल गलबात भी करिए और उन्होंने शायरी असी गवाइए। तो अज तुसी तशरीफ लाए हो, बड़ा बड़ी मेहरबानी। मैनू थोड़ा जा जी बिस्मिल्ला सुगरा बड़ी मेहरबानी तेरी। मैं अगे भी ये गल करदा रहना कि पलाक अगे भी इत्थे आ विचो तुसी इत्थे ना रहे फिर भी इत्थे रहा फिर तुसी आ गए अल्लाह कीता। हमेशा तुहाडे आउण नाल भी फर्क पिया, तुहाडे जाउण नाल भी फर्क पिया। ते माशाल्लाह यह जिहड़ा काम है जिहड़ा हुण शुरू तुहाडियां खूबियां चो एक खूबी है कि तुसी कुछ ना कुछ करदे रहिंदे हो। ते जे पानी खलो जावे ना खड़ा रहे तो वह भी वह नाबे लई अपना तरक जांदा है, उन्दे चो बो आउण लग पौंदी। बहुत शुक्रिया, इस वास्ते कुछ ना कुछ करदियां रहना चाहिए। बिल्कुल, बड़ा शुक्रिया तुसी वैसे मेरी जात दे वल नाल जिहड़ी गल कीती ने कुछ ना कुछ करन दी। और मैं समझनी हाँ कि मैं उदों उदास होनी हाँ, दुखी होनी हाँ जदों मेरे करन लई कोई काम ना आवे। और एक नवा इनिशिएटिव असी लिया कि नवा काम भी करना चाहिए, प्रोग्राम तो होंदे रहिंदे ने। फिर राय साहब तुसी जानदे हो कि कोविड की वजह तो जिहड़े सब तो ज़्यादा मुतासर होए ने फनकार होए ने, गुलूकार होए ने, शादियों के हवाले नाल भी कोई ऐसे प्रोग्राम नहीं हो रहे। तो असी चाहते हैं कि इतने फनकार और गुलूकार आते रहन और ये जड़ा एक मेला है लगा रहे। तो तुसी हुण कुछ अपनी मुढ़ली हयाती बारे दसो, अपना तुहाडा जन्म कदों आया, चलो सन ना दसो, मर्द भी उम्र जी। बिस्मिल्लाह मेरी ना जी पैदाइश जो जैनवन है वह 57 की है। अच्छा, कागजा च मेरी पैदाइश 59 की है। अच्छा अच्छा अच्छा, यानी हुण मैं 60 तो उतां चला गया। माशाल्लाह। ते
ਵੈਸੇ ਤੁਸੀਂ ਜਿਹੜਾ ਹੁਲੀਆ ਬਣਾਇਆ ਨਾ ਤੁਸੀਂ ਤੇ ਕਾਫੀ ਦੇਰ ਪਹਿਲਾਂ ਤੁਹਾਨੂੰ ਸੱਠਾ ਦੇ ਉੱਪਰ ਕਰ ਲਿਆ ਆਇਆ ਸੀ ਲੇਕਿਨ ਅਸੀਂ ਤੁਸੀਂ ਇਹ ਸਮਝ ਲਿਆ ਆਇਆ ਹਾਂ ਕਿ ਲੇਕਿਨ ਅਸੀਂ ਤੁਹਾਡੇ ਨਾਲ ਗੱਲਬਾਤ ਕਰਾਂਗੇ ਮੇਰੇ ਖਿਆਲ ਹੈ ਕਿ ਅਸੀਂ ਆਗਾਜ਼ ਕਰਨਿਆ ਨਾਥ ਤੂੰ ਔਰ ਨਾਥ ਸ਼ਰੀਫ ਪੜਨਗੀਆਂ ਮੁਬੀਨਾ ਅਕਬਰ ਸੱਲਲਾਹੁ ਅਲੈਕਾ ਯਾ ਯਾ ਰਸੂਲੱਲਾ ਵਸਲਮਾ ਅਲੈਕਾ ਯਾ ਹਬੀਬੱਲਾ ਤੂੰ ਏ ਚੰਨ ਮਾਹੀਅਰ ਸ਼ਾਂਦਾ ਮਾਣ ਜਾਨੀਆ ਤੂੰ ਏ ਚੰਨ ਮਾਹੀਅਰ ਸ਼ਾਂਦਾ ਮਾਣ ਜਾਨੀਆ ਜਿੰਦ ਮੇਰੀ ਤੇ ਮੇਰੀ ਤੂੰ ਜਾਨ ਜਾਨੀਆ ਤੂੰ ਏ ਚੰਨ ਮਾਹੀਅਰ ਸ਼ਾਂਦਾ ਮਾਣ ਜਾਨੀਆ ਰਾਤੀ ਵਾਗੇ
ਮਾਸ਼ਾਅੱਲਾ। ਅੱਛਾ, ਜਿਸ ਤਰ੍ਹਾਂ ਮੈਂ ਪਹਿਲੇ ਗੱਲ ਕੀਤੀ ਨਹੀਂ ਕਿ ਤੁਸੀਂ ਜਿਹੜਾ ਤੁਹਾਨੂੰ ਰੱਬ ਨੇ ਅਤਾ ਕੀਤਾ ਇੱਕ ਇਜ਼ਹਾਰ, ਹੁਣ ਤੁਸੀਂ ਨਾਤ ਹੀ ਦੇਖੋ ਨਾ ਕਿ ਮੈਂ ਬੜੀ ਘੱਟ ਇਹੋ ਜਿਹੀ ਨਾਤ ਸੁਣੀ ਹੋਵੇਗੀ ਕਿ ਜਿਸ ਤਰ੍ਹਾਂ ਆਖਰੀ ਅਤੇ ਐਸਾ ਮਿਸਰਾ ਹੈ ਕਿ ਲੜ ਲੱਗਣ ਵਾਲਾ ਸੋਹਣੇ ਦੇ ਫਿਰ ਦੁੱਖ ਉਹਦੇ ਨੇੜੇ ਨਹੀਂ ਰਹਿੰਦਾ, ਕਿਉਂਕਿ ਦੁੱਖ ਤਾਂ ਅਸੀਂ ਆਪ ਹੀ ਬਣਾਏ ਹੁੰਦੇ ਨੇ ਔਰ ਸਾਡੀਆਂ ਖਾਹਿਸ਼ਾਂ ਨੇ, ਸਧਰਾਂ ਨੇ ਔਰ ਸਾਡਾ ਰਾਂ ਕਰਾ ਹੋਣ ਦੇ ਵਿੱਚ। ਤੂੰ ਤਾਂ ਬਹੁਤ ਹੀ ਸੋਹਣੀ ਨਾਤ, ਔਰ ਇੱਕ ਮੁਬੀਨਾ ਬੇਟਾ ਸਲਾਮਤ ਰਹੋ, ਤੁਸੀਂ ਜਿਸ ਤਰ੍ਹਾਂ ਨਾਤ ਪੜ੍ਹੀ ਹੈ ਰੱਬ ਤੁਹਾਨੂੰ ਹੋਰ ਅਦਾ ਕਰੇ ਆਵਾਜ਼ ਦੀ ਖੂਬਸੂਰਤੀ। ਤੇ ਰਾਏ ਸਾਹਿਬ ਹੁਣ ਤੁਸੀਂ ਗੱਲ ਕਰੋ, ਤੁਸੀਂ ਗੱਲ ਕਰ ਰਹੇ ਸੀ ਕਿ ਨਨਕਾਣਾ ਸਾਹਿਬ ਜੀ ਤੁਹਾਡਾ ਜਨਮ ਹੋਇਆ। ਜੀ ਜੀ। ਅੱਛਾ, ਨਨਕਾਣਾ ਸਾਹਿਬ ਤੋਂ ਮੈਂ ਬਿਲੋਂਗ ਕਰਨਾ, ਨਾਲ ਪਿੰਡ ਕੋਟ ਰਾਏ ਅਮੀਰ ਅਲੀ ਖਾਂ ਮੇਰੇ ਦਾਦਾ ਜੀ ਦੇ ਹਵਾਲੇ ਨਾਲ। ਅੱਛਾ। ਅਤੇ ਪੈਦਾ ਮੈਂ ਵੈਸੇ ਇੱਥੇ ਲਾਹੌਰ 'ਚ ਹੋਇਆ, ਇਹ ਆਪਣਾ ਜਿਹੜਾ ਹੋਸਪਿਟਲ ਨਹੀਂ ਇਹ ਕੀ ਸਰ ਗੰਗਾ ਰਾਮ ਨੇ ਬਣਾਇਆ। ਜੀ ਜੀ। ਤੁਸੀਂ ਉਦੋਂ ਲਾਹੌਰ ਰਹਿੰਦੇ ਸੋ? ਨਹੀਂ ਨਹੀਂ, ਰਹਿੰਦੇ ਉੱਥੇ ਹੀ ਸੀ। ਅੱਛਾ ਅੱਛਾ। ਅਤੇ ਅਸਲ ਇਹ ਕਿ ਮੇਰੇ ਵਾਲਿਦ ਸਾਹਿਬ, ਮੇਰੇ ਵੱਡੇ ਭਾਈ ਮੇਰੇ ਤੋਂ 16 ਸਾਲ ਵੱਡੇ ਆ, ਅਤੇ ਉਸ ਤੋਂ ਬਾਅਦ ਕੋਈ ਮੁਕੱਦਮਾ ਬਣ ਗਿਆ ਅਤੇ ਅੱਬੇ ਹਰੀ ਜੇਲ੍ਹ ਚਲੇ ਗਏ। ਅੱਛਾ। ਅਤੇ ਉਸ ਤੋਂ ਬਾਅਦ ਜਦੋਂ ਵਾਪਸ ਆਏ ਨੇ ਬਰੀ ਹੋ ਕੇ ਅਤੇ ਫਿਰ ਮੈਂ ਪੈਦਾ ਹੋਇਆ, ਅਤੇ ਮਾਂ ਮੇਰੀ ਉਦੋਂ ਕਮਜ਼ੋਰ ਸਨ ਅਤੇ ਉਹ ਫਿਰ ਮੁਨਾਸਬ ਇੰਨਾ ਸਮਝਿਆ ਕਿ ਇੱਥੋਂ ਇਹ ਉਹਨਾਂ ਕਰਾ ਲਈ ਜਾਏ ਪੈਦਾਇਸ਼। ਅੱਛਾ ਅੱਛਾ ਅੱਛਾ, ਮਾਸ਼ਾਅੱਲਾ। ਅਤੇ ਤੁਸੀਂ ਕਿਤਨੇ ਭੈਣ ਭਰਾ ਹੋ? ਅਸੀਂ 2 ਭਾਈ ਸਨ, 2 ਸ਼ਾਦੀਆਂ ਸਨ ਮੇਰੇ ਵਾਲਿਦ ਸਾਹਿਬ ਦੀਆਂ। ਅੱਛਾ। ਪਹਿਲੀ ਸ਼ਾਦੀ 'ਚ 3 ਭੈਣਾਂ ਸਨ ਅਤੇ ਬੇਟਾ ਕੋਈ ਨਹੀਂ ਸੀ, ਫਿਰ ਦੂਸਰੀ ਸ਼ਾਦੀ ਮੇਰੇ ਵਾਲਿਦ ਸਾਹਿਬ ਨੇ ਇਸ ਵਾਸਤੇ ਕੀਤੀ ਅਤੇ ਉਹ ਫਿਰ ਅਸੀਂ 2 ਭਾਈ ਹੋਏ। ਮਾਸ਼ਾਅੱਲਾ। ਅਤੇ ਤੁਸੀਂ ਤਾਲੀਮ ਤੁਹਾਡੀ ਜਿਹੜੀ ਹੈ ਉਹ ਨਨਕਾਣਾ ਸਾਹਿਬ ਤੋਂ ਹੀ? ਨਹੀਂ, ਮੇਰੀ ਜਿਹੜੀ ਤਲਾਈ ਤਾਲੀਮ ਹੈ ਉਹ ਚਿਸ਼ਨ ਕਾਲਜ ਲਾਹੌਰ ਤੋਂ ਹੋਈ। ਅੱਛਾ। ਅਤੇ ਉੱਥੋਂ ਫਿਰ ਮੈਂ ਵਾਪਸ ਗਿਆ ਅਤੇ ਉੱਥੋਂ ਫਿਰ ਆਪਣਾ ਜ਼ਿੰਮੇਦਾਰਾ ਅਤੇ ਸੰਭਾਲਿਆ। ਨੌਕਰੀ ਨਹੀਂ ਕੀਤੀ? ਨਹੀਂ, ਨੌਕਰੀ ਕੋਈ ਨਹੀਂ ਕੀਤੀ। ਅੱਛਾ, ਤੁਹਾਡੇ ਖਾਨਦਾਨ 'ਚ ਨੌਕਰੀ ਕਰਨ ਦਾ ਰਿਵਾਜ਼ ਹੀ ਕੋਈ ਨਹੀਂ ਸੀ ਪਹਿਲਾਂ ਕਿ? ਅੱਗੇ ਕੋਈ ਨਹੀਂ ਸੀ, ਹੁਣ ਬਸ ਕੋ ਬੱਚੇ ਬੁੱਚੇ ਲੈਕਚਰਰ ਅਤੇ ਲੱਗਣ ਲੱਗ ਪਏ ਨੇ, ਤੁਹਾਡਾ ਬੇਟਾ ਵੀ ਕੰਮ ਕਰਿਆ ਜੀ, ਬਿਸਮਿਲਾ। ਅਤੇ ਰਾਏ ਸਾਹਿਬ ਤੁਸੀਂ ਸ਼ਾਇਰੀ ਵੱਲ ਬੜੀ ਕੋਈ ਥੋੜ੍ਹੀ ਦੇਰ ਨਾਲ ਨਹੀਂ ਆਏ? ਉਹ ਸੁਗਰਾ ਇਸ ਤਰ੍ਹਾਂ ਕਿ ਸ਼ਾਇਰੀ ਅਲੇ ਦੇਰ ਨਾਲ ਆਉਣ ਦੀ ਜਿਹੜੀ ਮੇਨ ਵਜ੍ਹਾ ਹੈ ਨਾ, ਜਦੋਂ ਮੈਂ ਚਿਸ਼ਨ ਕਾਲਜ 'ਚੋਂ ਆਉਣਾ ਨਾ ਵਾਪਸ, ਅਤੇ ਉਸ ਵਕਤ ਅਜੇ ਵੀ ਹੈ ਖੈਰ ਉਂਝ ਅਲਹਮਦੁਲਿਲਾ ਅੱਗੇ ਨਾਲੋਂ ਕੁਛ ਥੋੜ੍ਹਾ ਜਿਹਾ ਅਹਿਸਾਸ ਘਟਿਆ ਹੈ, ਲੇਕਿਨ ਅੱਗੇ ਇਹ ਜ਼ਿਆਦਾ ਸੀ ਕਿ ਇਹ ਜਿਹੜੀ ਪੰਜਾਬੀ ਜ਼ਬਾਨ ਹੈ, ਜੰਗਲੀਆਂ ਦੀ ਜ਼ਬਾਨ ਹੈ, ਝੱਡ ਲੋਕਾਂ ਦੀ ਜ਼ਬਾਨ ਹੈ, ਖਾਸ ਕਰ ਜਿਹੜਾ ਸਾਡਾ ਸਾਂਧੜ ਬਾਰ ਦਾ ਲਹਿਜਾ ਹੈ, ਇਹਨੂੰ ਤਾਂ ਕੋਈ ਬਰਦਾਸ਼ਤ ਹੀ ਨਾ ਕਰਦਾ, ਈਵਨ ਕਿ ਅਸੀਂ ਆਪ ਵੀ ਨਾ ਇਹ ਕਰਦੇ, ਅਜੇ ਵੀ ਨਹੀਂ ਕਰਦੇ ਕਈ ਸਾਡੇ, ਅੱਲਾ ਪਾਕ ਉਹਨਾਂ 'ਤੇ ਰਹਿਮ ਕਰੇ। ਅਤੇ ਇਹਨੂੰ ਇੱਕ ਉਹਨਾਂ ਗਾਲ ਸਮਝਿਆ ਜਾਂਦਾ, ਬੱਚਾ ਕੋਈ ਜੇ ਪੰਜਾਬੀ 'ਚ ਇੰਝ ਗੱਲ ਕਰਦਾ ਹੈ ਨਾ, ਅਤੇ ਉਹਨੂੰ ਅਹਿਸਾਸ ਇਹ ਦਿਵਾਇਆ ਜਾਂਦਾ ਹੈ ਕਿ ਇਹ ਕੋਈ ਅੱਛੀ ਮਜ਼ਹਬ ਲੋਕਾਂ ਦੀ ਜ਼ਬਾਨ ਨਹੀਂ ਹੈ। ਅਤੇ ਮੈਂ ਫਿਰ ਗੌਰ ਕੀਤਾ ਕਿ ਆਖਿਰ ਵਜ੍ਹਾ ਕੀ ਹੈ, ਕੀ ਗੱਲ ਹੈ, ਅਤੇ ਮੈਨੂੰ ਸਮਝ ਜੋ ਮੈਨੂੰ ਆਈ ਆਪਣੇ ਤੌਰ 'ਤੇ ਕਿ ਜਿਹੜੀ ਜ਼ਬਾਨ 'ਚ ਇੰਟਰਨੈਸ਼ਨਲ ਲੈਵਲ ਦਾ ਅਦਬ ਤਖਲੀਕ ਹੁੰਦਾ ਹੈ ਨਾ, ਉਹ ਜ਼ਬਾਨ ਨੂੰ ਆਪੇ ਹੀ ਪਜ਼ੀਰਾਈ ਮਿਲਦੀ ਜਾਂਦੀ ਹੈ, ਲੋਕ ਉਹਦੇ ਵੱਲ ਰਾਗਬ ਹੋ ਜਾਂਦੇ ਨੇ। ਬਿਲਕੁਲ। ਅਤੇ ਨਾਲੇ ਅੱਲਾ ਪਾਕ ਨੇ ਕੰਮ ਕਰਵਾਉਣਾ ਹੁੰਦਾ ਕਿਸੇ ਕੋਲੋਂ। ਤੇ ਕਦੋਂ ਤੁਹਾਨੂੰ ਪਤਾ ਲੱਗਾ ਕਿ ਤੁਹਾਡੇ ਅੰਦਰ ਇੱਕ ਸ਼ਾਇਰ ਹੈ? ਤੁਸੀਂ ਸ਼ਾਇਰ ਦਾ ਤਾਂ ਮੈਨੂੰ ਪਹਿਲੇ ਹੀ ਪਤਾ ਸੀ। ਅੱਛਾ, ਕਿਹੜੀ ਉਮਰੇ ਤੁਸੀਂ? ਕਿਉਂਕਿ ਸ਼ਾਇਰੀ ਉਹ ਇੰਨਾ ਇਹ ਵਿੱਚ ਉਹਨਾਂ ਸਮਾ ਨਹੀਂ ਸਕਦੀ ਇਨਸਾਨੀ ਵਜੂਦ ਵਿੱਚ ਅਗਰ ਉਹਦੇ 'ਚ ਹੈ ਤੇ। ਉਰਦੂ ਜ਼ਬਾਨ ਵਿੱਚ ਸ਼ੁਰੂ ਉਰਦੂ ਦੀ ਉਰਦੂ ਵਿੱਚ ਹੋਈ, ਫਿਰ ਉਸ ਤੋਂ ਬਾਅਦ ਪੰਜਾਬੀ ਹਲੇ ਹੌਲੀ ਹੌਲੀ ਥੋੜਾ ਜਿਹਾ ਰੁਝਾਨ ਬਣਿਆ, ਤੇ ਉਹ ਜਿਵੇਂ ਅਵਾਇਲ ਉਮਰ ਦੀਆਂ ਚੀਜ਼ਾਂ ਆਉਂਦੀਆਂ, ਬਿਲਕੁਲ ਉਂਝ ਦੀਆਂ ਆਈਆਂ। ਇਹ ਜਦੋਂ ਮੈਨੂੰ ਇਹ ਅਹਿਸਾਸ ਹੋਇਆ ਨਾ, ਫਿਰ ਮੈਂ ਇਹ ਸੋਚਿਆ ਕਿ ਇਹ ਜਿਹੜੀ ਸਾਡੀਆਂ ਸਿਨਫਾਂ ਨੇ
ਆਪਣੀਆਂ ਪੰਜਾਬ ਦੀਆਂ ਮਾਇਆ ਟੱਪਾ ਬੋਲੀ ਸ਼ਲੋਕ ਅਗਰ ਤੁਸੀਂ ਇਹਨਾਂ 'ਚ ਫਲਸਫਾ ਆਪਣਾ ਵਸੇਬ ਥੀਮ ਵਾਈਜ਼ ਇਹ ਅਗਰ ਮਜ਼ਬੂਤ ਹੋ ਕੇ ਆਉਣ ਤਾਂ ਅਸਲ ਇਹ ਆਪਣੀ ਜ਼ਬਾਨ ਵਾਸਤੇ ਤਾਂ ਇਹ ਕੰਮ ਹੈ। ਫਿਰ ਮੇਰੀ ਕਿਤਾਬ ਆਈ ਹੂੰਗ ਉਹਦੇ 'ਚ ਚਾਰੇ ਸਿਨਫਾਂ ਸਾਂ ਉਹਨੂੰ ਅੱਲਾਹ ਅੱਛਾ ਅਸੀਂ ਕਿਤਾਬ ਤੁਹਾਡੇ ਬਾਰੇ ਗੱਲ ਕਰਨੀ ਹਾਲੇ ਲੇਕਿਨ ਮੈਂ ਜਿਹੜੀ ਤੁਹਾਡੇ ਨਾਲ ਗੱਲ ਕਰੀ ਸੀ ਕਿ ਤੁਸੀਂ ਕਿਤਾਬ ਛਪਵਾਉਣ 'ਚ ਕਾਫੀ ਦੇਰ ਕੀਤੀ ਮਸਲਨ ਮੁਮਨ ਹੁੰਦੇ ਨੇ ਸ਼ਾਇਰ ਅਸੀਂ ਦੇਖ ਰਹੇ ਹਾਂ ਕਿ 20 ਸਾਲ ਦਾ ਬੱਚਾ ਹੁੰਦਾ 21 ਸਾਲ ਦੀ ਉਮਰ ਦੀ ਕਿਤਾਬ ਆਈ ਹੁੰਦੀ ਅੱਜ ਕੱਲ੍ਹ ਤੁਸੀਂ ਥੋੜ੍ਹੀ ਦੇਰ ਲਾਈ ਹਾਂਜੀ ਉਹ ਕਾਲੇ ਪਾਉਂਦੇ ਨੇ ਹਾਂ ਤੁਸੀਂ ਮੁਸ਼ਾਇਰਿਆਂ 'ਚ ਵੀ ਦੇਰ ਨਾਲ ਸ਼ਿਰਕਤ ਕੀਤੀ ਹਾਂਜੀ ਤੁਸੀਂ ਮਾਸ਼ਾਅੱਲਾ ਇਹ ਔਰਤ ਹੋ ਘਰ ਗ੍ਰਸਤੀ ਦੇ ਮਾਮਲਾ ਤੂੰ ਤਾਂ ਵਾਕਿਫ ਹੋ ਹਾਂਡੀ ਨੂੰ ਅਗਰ ਪੂਰਾ ਪੱਕਣ ਦੇਈਏ ਨਾ ਤਾਂ ਉਹਦਾ ਸਵਾਦ ਹੋਰ ਹੁੰਦਾ ਅਤੇ ਜੇ ਉਹ ਨਪਾਲੂ ਲਾ ਲਈਏ ਤਾਂ ਉਹਦਾ ਉਹ ਜਿਹੜੇ ਇਸ ਕੰਮ 'ਚ ਕਾਹਲ ਕਰਦੇ ਨੇ ਨਾ ਉਹ ਕਿਦਾਈਓ ਨਾ ਕਿਦਾਈਓ ਕਿਧਰੇ ਨਾ ਕਿਧਰੇ ਉਹਨਾਂ ਕੋਲ ਗੱਲ ਰਹਿ ਜਾਂਦੀ ਅਤੇ ਮੈਨੂੰ ਅਹਿਸਾਸ ਇਹ ਅਲਹਮਦੁਲਿਲਾ ਮੈਂ ਸ਼ਾਇਰ ਵੀ ਹਾਂ ਨਾਲ ਮੈਨੂੰ ਇਹ ਕੁਛ ਅੱਲਾ ਪਾਕ ਦੀ ਤਰਫੋਂ ਇਨਸਾਨ ਕੋਲ ਆਪਣੇ ਕੋਲ ਤਾਂ ਕੁਛ ਨਹੀਂ ਹੁੰਦਾ ਇਹ ਵੀ ਹੈ ਕਿ ਸ਼ੇਰ ਫਹਿਮੀ ਵਾਲੀ ਗੱਲ ਵੀ ਹੈ ਤੂੰ ਮੈਨੂੰ ਆਪਣੀ ਚੀਜ਼ ਨੂੰ ਵੀ ਅਗਰ ਬੰਦਾ ਇਹ ਪਾਸੇ ਖਲੋ ਕੇ ਵੇਖੇ ਨਾ ਤਾਂ ਪਤਾ ਲੱਗ ਜਾਂਦਾ ਆਪਣੇ ਤੂੰ ਥੋੜ੍ਹਾ ਜਿਹਾ ਅਲਹਿਦਾ ਹੋ ਕੇ ਕਿ ਇਹ ਮੈਂ ਕੀ ਕੀਤਾ ਕਿੰਨਾ ਕੁ ਕੀਤਾ ਇਸ ਤੋਂ ਅੱਛਾ ਕਰ ਸਕਣਾ ਜਾਂ ਨਹੀਂ ਕਰ ਸਕਣਾ ਮੈਨੂੰ ਮਹਿਸੂਸ ਹੁੰਦਾ ਸੀ ਕਿ ਅਜੇ ਉਹ ਗੱਲ ਨਹੀਂ ਜਿਹਨੂੰ ਉਹ ਇਹਨਾਂ ਲੋਕਾਂ ਤੱਕ ਪਹੁੰਚਾਇਆ ਜਾਏ ਉਹ ਫਿਰ ਅੱਲਾਹ ਪਾਕ ਨੇ ਕਰਮ ਕੀਤਾ ਪੰਜ ਤਿੰਨ ਪਾਕ ਦਾ ਸਦਕਾ ਉਹ ਫਿਰ ਚੀਜ਼ਾਂ ਅੱਛੀਆਂ ਹੋਣ ਲੱਗ ਪਈਆਂ ਹਾਂਜੀ ਜਦੋਂ ਹੋਣ ਲੱਗ ਪਈਆਂ ਉਦੋਂ ਉਹ ਫਿਰ ਮੈਂ ਆਖਿਆ ਕਿ ਹੁਣ ਨਾਲੇ ਦੋਸਤਾਂ ਨੇ ਆਖਿਆ ਕਿ ਇਹ ਚੀਜ਼ਾਂ ਤਾਂ ਨਾ ਕੁਛ ਵੱਖਰੀਆਂ ਹੀ ਨੇ ਨਵੇਕਲੀਆਂ ਨੇ ਇਹਨਾਂ ਨੂੰ ਲਿਆਉਣਾ ਚਾਹੀਦਾ ਫਿਰ ਮੈਂ ਮੁਸ਼ਾਇਰਿਆਂ 'ਚ ਆਇਆ ਫਿਰ ਕਿਤਾਬਾਂ ਕਤੂਬਾਂ ਅਲਹਮਦੁਲਿਲਾ ਕਿਤਾਬਾਂ ਬਿਲਕੁਲ ਸਹੀ ਤੁਸੀਂ ਗੱਲ ਕਹੀ ਕਿ ਸੂਝ ਸਿਆਣਪ ਜਿਹੜੀ ਹੁੰਦੀ ਹੈ ਇੱਕ ਬੰਦੇ ਦੀ ਹਰ ਬੰਦੇ 'ਚ ਵੱਖਰਾ ਉਹਦਾ ਲੈਵਲ ਹੈ ਨਾ ਅਤੇ ਉਹ ਤੁਹਾਡੀ ਸ਼ਾਇਰੀ 'ਚ ਵੀ ਨਜ਼ਰ ਆਉਂਦਾ ਤੁਹਾਡੀ ਗੁਫਤਗੂ 'ਚ ਔਰ ਰਾਏ ਮੁਹੰਮਦ ਖਾਨ ਆਸਰ ਨੂੰ ਜਿਹੜੇ ਲੋਕ ਜਾਣਦੇ ਨੇ ਉਹਨਾਂ ਨੂੰ ਪਤਾ ਹੈ ਕਿ ਕਿਤਨੀ ਹਲੀਮੀ ਇਹਨਾਂ ਦੀ ਜ਼ਾਤ ਵਿੱਚ ਔਰ ਤੁਸੀਂ ਜਿਹੜੇ ਦੇਖ ਰਹੇ ਹੋ ਤੁਹਾਨੂੰ ਵੀ ਪਤਾ ਲੱਗ ਸਕਦਾ ਉਹਨਾਂ ਦੀ ਗੁਫਤਗੂ 'ਚ ਵੀ ਚੰਗੇ ਭਲੇ ਜ਼ਮੀਨਦਾਰ ਘਰਾਣੇ ਤੋਂ ਤਾਲਕ ਹੈ ਔਰ ਆਗਾਜ਼ ਹੀ ਐਚੀ ਸੰਤ ਤੋਂ ਕੀਤਾ ਲੇਕਿਨ ਇਸਦੇ ਬਾਵਜੂਦ ਜਦੋਂ ਇਹਨਾਂ ਨੂੰ ਦੇਖੋ ਤਾਂ ਲੱਗਦਾ ਹੈ ਕਿ ਇੱਕ ਮਲੰਗ ਦਰਵੇਸ਼ ਇਨਸਾਨ ਨੂੰ ਮਿਲ ਰਹੇ ਔਰ ਹੈ ਵੀ ਜ਼ਾਤੀ ਤੌਰ 'ਤੇ ਬਾਤਨੀ ਤੌਰ 'ਤੇ ਇੱਕ ਮਲੰਗ ਔਰ ਦਰਵੇਸ਼ ਨੇ ਜਿਹੜੀ ਗੱਲ ਉਹ ਨਹੀਂ ਕਹੀ ਕਿ ਮੇਰੇ ਤਾਂ ਰੱਬ ਦੀ ਅਤਾ ਵੀ ਹੈ ਉਹ ਅਤਾ ਹੈ ਰੂਹਾਨੀਅਤ ਦੇ ਹਵਾਲੇ ਨਾਲ ਕਿ ਰੂਹਾਨੀ ਜਿਹੜੀ ਇੱਕ ਕੁਨੈਕਸ਼ਨ ਹੁੰਦਾ ਬੰਦੇ ਦਾ ਉਹ ਰਾਏ ਸਾਹਿਬ ਦਾ ਹੈ ਅਤੇ ਅਸੀਂ ਇਹਨਾਂ ਦਾ ਇੱਕ ਹੋਰ ਕੋਈ ਕਲਾਮ ਸੁਣਨੇ ਹਾਂ ਇਸ ਵੇਲੇ ਔਰ ਮੁਬੀਨਾ ਅਕਬਰ ਸਾਡੇ ਨਾਲ ਨੇ ਤੁਸੀਂ ਸਾਡੇ ਨਾਲ ਰਹੋ ਔਰ ਦੇਖਦੇ ਰਹੋ ਬਿਲਾਖ ਲੋਕ ਸਟੂਡੀਓ ਕੋਈ ਭੁੱਲਤਾ ਨਹੀਂ ਨਾ ਪੈਰਾਂ ਨੂੰ ਕੋਈ ਭੁੱਲਤਾ ਨਹੀਂ ਨਾ ਮੰਜ਼ਲ ਪਦ ਦਾ ਮੁੱਲ ਤਾਂ ਨਹੀਂ ਨਾ ਪੈਰਾਂ ਨੂੰ ਕੋਈ ਭੁੱਲਤਾ ਨਹੀਂ ਨਾ ਮੰਜ਼ਲ ਪਦ ਦਾ ਮੁੱਲ ਤਾਂ ਨਹੀਂ ਨਾ
ਰਾਇਜ਼ਾ ਬਸ ਗੱਲ ਕਰ ਰਹੇ ਸੀ ਹੁਣੇ ਤੁਹਾਡੀ ਇਸ ਗੱਲ ਤੋਂ ਪਹਿਲਾਂ ਕਿ ਸ਼ਾਇਰੀ ਜਿਹੜੀ ਹੈ ਇਹ ਇੱਕ ਐਸੀ ਸਿਨਫ ਹੈ ਕਿ ਜਦੋਂ ਤੱਕ ਇਨਸਾਨ ਦੇ ਬਾਤਨ ਵਿੱਚੋਂ ਉਹ ਆਵਾਜ਼ ਨਾ ਉੱਠੇ ਅਤੇ ਲਫਜ਼ ਨਹੀਂ ਲਿਖਿਆ ਜਾਂਦਾ। ਔਰ ਤੁਸੀਂ ਬੜੀ ਅੱਛੀ ਗੱਲ ਕੀਤੀ, ਬੜੀ ਪਸੰਦ ਆਈ ਮੇਰੇ ਦਿਲ 'ਚ ਲੱਗੀ ਗੱਲ ਕਿ ਸ਼ਾਇਰੀ ਇੱਕ ਐਸੀ ਤਾਕਤ ਹੈ ਕਿ ਆਪਣਾ ਇਜ਼ਹਾਰ ਕਰ ਲੈਂਦੀ ਹੈ, ਸਾਹਮਣੇ ਆ ਜਾਂਦੀ ਹੈ। ਉਹ ਭਾਵੇਂ ਕਿਸ ਵੇਲੇ ਆਵੇ, ਬੰਦੇ ਕਿਸੇ ਸੂਰਜ 'ਚ ਆਵੇ, ਤੁਸੀਂ ਕਾਫੀ ਲਿਖੋ, ਤੁਸੀਂ ਗਜ਼ਲ ਲਿਖੋ। ਅਤੇ ਤੁਸੀਂ ਤੁਹਾਡਾ ਕਿਹੜਾ ਪਸੰਦੀਦਾ ਮੈਦਾਨ ਹੈ, ਕਿਹੜੀ ਸਿਨਫ ਹੈ? ਇਸ ਲਈ ਕਿ ਕੁਝ ਲੋਕ ਸਿਰਫ ਗਜ਼ਲ ਲਿਖਦੇ ਨੇ, ਉਹ ਕਹਿੰਦੇ ਨੇ ਸਾਰੀ ਉਮਰ ਨਜ਼ਮ ਲਿਖੀ ਨਹੀਂ, ਕੁਝ ਕਹਿੰਦੇ ਨੇ ਜੀ ਪੰਜਾਬੀ ਤਾਂ ਹੈ ਹੀ ਨਜ਼ਮ ਦੀ ਜ਼ਬਾਨ ਹੈ, ਗਜ਼ਲ ਵਿੱਚ ਤਾਂ ਉਹ ਅਸੀਂ ਕਿਉਂਕਿ ਜਿਹੜੇ ਮਸਲੇ ਦੁੱਖ ਸੁੱਖ ਚੀਜ਼ਾਂ ਬਿਆਨ ਕਰਨੀਆਂ ਨੇ ਉਹ ਗਜ਼ਲ ਉਹਦੀ ਮੁਤਹਮਲ ਨਹੀਂ ਹੋ ਸਕਦੀ। ਅਤੇ ਤੁਸੀਂ ਕਿਹੜੀ ਇਹਨਾਂ ਦੋਵਾਂ 'ਚੋਂ ਸਮਝਦੇ ਹੋ ਕਿ ਜ਼ਿਆਦਾ ਬਿਹਤਰ ਹੈ ਜਾਂ ਕਿਤੇ ਜ਼ਿਆਦਾ ਇਜ਼ਹਾਰ ਕੀਤਾ? ਮੈਂ ਇੱਕ ਹੋਰ ਗੱਲ ਕਰਾਂ, ਅਗਰ ਤੇ ਤੁਸੀਂ ਸ਼ਾਇਰ ਹੋ, ਤੁਹਾਡੇ ਵਿੱਚ ਸ਼ਾਇਰੀ ਹੈ, ਸ਼ਾਇਰ ਤੁਹਾਡੇ ਵਿੱਚ ਹੈ, ਤੇ ਅੱਛਾ ਸ਼ਾਇਰੀ ਦਾ ਇੱਕ ਹੋਰ ਮਾਮਲਾ ਹੈ, ਜਿੰਨਾ ਬੰਦਾ ਬੰਦੇ ਦਾ ਬਾਤਨ ਬੰਦਾ ਅੰਦਰੋਂ ਸਾਫ ਹੈ ਨਾ, ਉਨਾ ਸਾਫ ਸ਼ੇਰ ਨਿਕਲੇਗਾ। ਉਹ ਚਾਹੇ ਜਿਸ ਵਿੱਚ ਵੀ ਕਰ ਲਓ, ਸਿਨਫ ਕੋਈ ਵੀ ਹੋਵੇ, ਠੀਕ ਹੈ, ਗਜ਼ਲ ਦਾ ਸ਼ੇਰ ਹੋਵੇ, ਨਜ਼ਮ ਦਾ ਹੋਵੇ, ਬੜਾ ਨੇਕ ਸ਼ੇਰ ਨਿਕਲੇਗਾ। ਨਹੀਂ, ਅਗਰ ਤੁਸੀਂ ਤੁਹਾਡੇ ਚ ਰਿਆਕਾਰੀ ਨਹੀਂ ਹੈ, ਅੱਛਾ, ਉਸ ਹਿਸਾਬ ਨਾਲ ਗੱਲ ਕਰਨਾ, ਬਿਲਕੁਲ। ਜਿੰਨੀ ਰਿਆਕਾਰੀ ਜ਼ਿਆਦਾ ਹੈ, ਜਿੰਨੇ ਤੁਸੀਂ ਅੰਦਰੋਂ ਮੈਲੇ ਹੋ, ਮਾਠਾ ਸ਼ੇਰ ਹੋਵੇਗਾ, ਓਨਾ ਹੀ ਤੁਹਾਡਾ ਮੈਲਾ ਸ਼ੇਰ ਹੋਵੇਗਾ। ਜਿੰਨੇ ਤੁਹਾਡੇ ਉਹ ਨਾਬੇ ਲਈ ਜੋ ਅੰਦਰ ਮੈਲ ਘਾਟ ਹੈ, ਉਨੀ ਉਸ ਸ਼ੇਰ ਵਿੱਚ ਵੀ ਮੈਲ ਘਾਟ ਹੋਏਗੀ। ਹੁਣ ਉਹ ਚਾਹੇ ਜਿਹੜੀ ਵੀ ਸਿਨਫ ਹੈ, ਸਿਨਫ ਵੀ ਇਹ ਸ਼ੇਰ ਜਿਹੜਾ ਹੁੰਦਾ ਨਾ, ਉਹ ਆਪਣਾ ਲਿਬਾਸ ਆਪਣੇ ਨਾਲ ਲੈ ਕੇ ਆਉਂਦਾ, ਜਿਹੜਾ ਤੁਹਾਡਾ ਖਿਆਲ ਹੈ ਨਾ। ਅਗਰ ਉਹਨਾਂ ਬੋਲੀ ਦੀ ਸ਼ਕਲ ਵਿੱਚ ਆਉਂਦਾ ਤੇ ਉਹ ਬੋਲੀ ਦੇ ਲਿਬਾਸ ਵਿੱਚ ਆਏਗੀ। ਮੈਂ ਅਲਹਮਦੁਲਿਲਾ ਤਕਰੀਬਨ 8-9 ਸਿਨਫਾਂ ਨੇ, ਅੱਛਾ, ਜਿਹਦੇ ਵਿੱਚ ਮੇਰੇ ਕੋਲ ਅੱਲਾ ਦੇ ਫਜ਼ਲ ਨਾਲ ਸ਼ੇਰ ਹੋ ਜਾਂਦਾ। ਉਹਦੇ ਵਿੱਚ ਨਾਤ ਹੈ, ਹਮਦ ਹੈ, ਤੇ ਕਸੀਦਾ ਹੈ, ਮਨਕਬਤ ਹੈ, ਬੋਲੀ ਹੈ, ਮਾਇਆ ਹੈ, ਟੱਪਾ ਹੈ, ਸ਼ਲੋਕ ਹੈ, ਨਜ਼ਮ ਹੈ, ਗਜ਼ਲ ਹੈ। ਵਾਹ ਵਾਹ, ਸੁਭਾਨ ਅੱਲਾ। ਤੇ ਉਹ ਇਹ ਜਿਹੜੀ ਗੱਲ ਹੈ ਨਾ ਕਿ ਔਖਾ ਹੀ ਹੈ ਜੀ, ਗਜ਼ਲ ਆਉਂਦੇ ਨੇ ਕਿ ਪੰਜਾਬੀ 'ਚ ਨਹੀਂ ਹੁੰਦੀ, ਨਜ਼ਮ ਹੁੰਦੀ ਹੈ, ਨਜ਼ਮ ਨਹੀਂ ਹੁੰਦੀ, ਗਜ਼ਲ ਹੁੰਦੀ। ਇਹ ਉਹਨਾਂ ਨਾ ਆਪਣਣ ਵਾਲੀਆਂ ਗੱਲਾਂ ਨੇ। ਅੱਛਾ, ਉਹ ਕਿਸੇ ਆਖਿਆ ਨਾ ਜੋ ਚੋਰ ਅੱਗੇ ਅੱਗੇ ਭੱਜਾ ਜਾਂਦਾ ਹੈ ਤੇ ਮਗਰ ਕੋਈ ਲੱਗਾ ਆਇਆ ਹੈ, ਤੇ ਮਗਰੂ ਕਿਸੇ ਆਖਿਆ ਮਾਰ ਹੈ ਇਹਨੂੰ ਸੋਟਾ, ਉਸ ਆਖਿਆ ਮਿਲਾਂ ਤੇ ਮਾਰਾਂ। ਸੁਭਾਨ ਅੱਲਾ। ਤੇ ਤੁਸੀਂ ਕੀ ਸਮਝਦੇ ਜਿਹੜੀ ਸ਼ਾਇਰੀ ਅੱਜ ਕੱਲ੍ਹ ਹੋ ਰਹੀ ਹੈ, ਇਹ ਤੁਸੀਂ ਮੁਤਮਿਨ ਹੋ ਇਹਦੇ ਤੋਂ, ਪੰਜਾਬੀ ਸ਼ਾਇਰੀ ਤੋਂ? ਪੰਜਾਬੀ ਸ਼ਾਇਰੀ ਬਰਲ ਅੱਗੇ ਨਾਲੋਂ ਤਾਂ ਚੰਗੀ ਹੁੰਦੀ ਪਈ। ਅੱਛਾ, ਜਿਹੜੀ ਉਹਨਾਂ ਸੂਫੀਆ, ਇਹ ਤਾਂ ਉਹਨਾਂ ਦਾ ਤਾਂ ਆਪਣਾ ਮੁਕਾਮ ਹੈ, ਜਿਹੜੀ ਸੂਫੀਆ ਤੋਂ ਬਾਅਦ ਦਾ ਸਾਡਾ ਪੀਰੀਅਡ ਹੈ ਨਾ ਪੂਰਾ, ਉਹਦੇ ਤੋਂ ਕਾਫੀ ਅੱਛੀ ਸ਼ਾਇਰੀ ਹੋ ਰਹੀ।
ਇਹ ਨਹੀਂ ਕਿ ਮੈਂ ਪਿਆ ਕਰਨਾ ਤੇ ਅੱਛੀ ਹੋ ਰਹੀ ਨਹੀਂ ਤੁਸੀਂ ਕਾਫੀ ਵੀ ਲਿਖੀ ਮੈਨੂੰ ਤੁਸੀਂ ਪਾਸੇ ਕਰਕੇ ਵੀ ਨਾ ਤੇ ਹੋਰ ਵੀ ਸ਼ਾਇਰ ਅੱਛੇ ਤੁਸੀਂ ਕਾਫੀ ਵੀ ਲਿਖੀ ਨਹੀਂ ਕਾਫੀ ਇਹ ਮੈਂ ਨਹੀਂ ਲਿਖੀ ਹਾਲਾਂਕਿ ਤੁਹਾਡਾ ਜਿਹੜਾ ਸਾਰਾ ਮੈਨੂੰ ਲੱਗਦਾ ਹੈ ਸਿਲਸਿਲਾ ਉਸ ਪਾਸੇ ਜਾਂਦਾ ਉਸ ਲਈ ਚੇਂਜੇ ਨਾ ਤੁਸੀਂ ਮੇਰੀ ਸ਼ਾਇਰੀ ਪੜ੍ਹੀਏ ਸਾਰੀ ਤੁਸੀਂ ਤਾਂ ਜਾਣਦੇ ਹੋ ਮੇਰੀ ਸਾਰੀ ਸ਼ਾਇਰੀ ਇਹ ਚ ਕਾਫੀ ਦਾ ਅੰਗ ਹੈ ਲੇਕਿਨ ਜਿਹੜੀ ਕਾਫੀ ਦੀ ਸਿਨਫ ਹੈ ਨਾ ਉਹ ਨਹੀਂ ਹੁਣ ਮੇਰੀ ਉਹ ਨਾ ਬੋਲੀ ਹੈ ਉਹਦੇ ਚ ਵੀ ਤੁਹਾਨੂੰ ਕਿਧਰੇ ਨਾ ਕਿਧਰੇ ਕਾਫੀ ਨਜ਼ਰ ਆਏਗੀ ਮਾਈਏ ਚ ਵੀ ਆਏਗੀ ਬਿਲਕੁਲ ਠੀਕ ਹੈ ਟੱਪੇ ਚ ਵੀ ਆਏਗੀ ਹੁਣ ਸਾਨੂੰ ਮੁਬੀਨਾ ਕੀ ਸੁਣਾ ਰਹੀ ਜੀ ਹੁਣ ਮੈਂ ਟੱਪੇ ਸੁਣਾ ਰਹੀ ਹਾਂ ਟੱਪੇ ਸੁਣਾਓ ਬਿਸਮਿਲਲਾ ਜੀ वे माया चन मेरे माया वे माया ढोले सिपाहिया वे माया चन मेरे माया वे माया ढोले सिपाहिया वे Yeah.
चन माया मेरे विच चन माया जिमे भट्टी च मकई दे दाने ओ माया चन मेरे माया वे वे माया ढोल सिपाईया वे उस्ताद बड़े गुलाम अली खान अच्छा बुजुर्ग जेड़े ने मेरे चाचा जी राय मोहम्मद आजाद खान साहब मेरे वालिद राय शहादत अली खान मेरे चचा राय नेमत अली खान उन्हां नूं ये शौक सी मौसीकी दा ते उन्हां नाल उन्हां दा प्यार आ वो महीना महीना बॉम्बे चू इत्थे आ के ते साडे कोल रहिंदे सी ते सारी प्रेस बॉम्बे दी भी आई हुई होनी साडे पिंड ते ओह जिवें ओह आंदे ने कि जिथे उन्हां गाड़ गड़ींदा उत्थे को कंकरियां तो डिग ही पाउंदियां वो थोड़ा बहुत है सी करना च जो उस हवाले नाल ते वो बस इंज ही है थोड़ा थोड़ा बिच मुझे बकायदा कोई नहीं मैनू अच्छा माशाल्लाह माशाल्लाह मैं बस अंदाजा कर लेना के है पहाड़ी है पैरवी है वो तुसी देखो वैसे अगर तुहानू इवन रागां दे नाम नाम ही आंदे होण ते शायरी दा ते मौसीकी दा ध्यान है ना रागां दे नहीं मैं कह रही हां कि वो लोग जिन्हां नू ना आंदे होण तुहाडी गल नहीं कर रही मैं ही देखिया कि कई शायर ने जिन्हां नू रागां दा नहीं पता लेकिन जदों गाया जा रहा हुंदा है ते उन्हां नू समझ आंदी है आता कि मैनू आप भी समझ आ रही होंदी है कि इत्थों गुलूकार थोड़ा जिहा मसले च पैदा हो रहा उहदे वास्ते इसलिए कि असीं जदों लिख रहे होंदे आ तां असीं भी किसे ताल ते लिख रहे होंदे आ ना ते ओह सारा बहरा ने ना बहरा ने अच्छा ते तुसीं दस्सो कि तुहाडियां किताबां कितनियां हुण तिकर छप चुकियां ने मेरियां हुण तक 3 किताबां आईयां ने हिरख 2010 च हूंग 2017 च हिरख नज़म ते गज़ल दी किताब है ते हूंग बोली माया टप्पा शलोक ये 4 सिनफां साड़ियां जड़ियां ते हुण मेरी आई 18 च हिडक ये सिर्फ नज़म दी किताब है इस वक्त अलहमदुलिल्लाह ਉਹਨਾਂ ਜੀ ਸੀ ਲਾਹੌਰ ਅਤੇ ਜੀ ਸੀ ਫੈਸਲਾਬਾਦ ਵਿੱਚ ਪੜ੍ਹਾਈ ਜਾ ਰਹੀ ਬੀ ਐੱਸ ਸੀ ਦੇ ਕੋਰਸ ਅੱਛਾ ਨਹੀਂ ਤਾਂ ਤੁਸੀਂ ਜਦੋਂ ਨਾਂ ਰੱਖਦੇ ਹੋ ਜੀ ਅਤੇ ਸੋਚਦੇ ਹੋ ਕਿ ਐਡਾ ਔਖਾ ਨਾਂ ਰੱਖਣਾ ਕਿ ਜਿਹਦਾ ਮਤਲਬ ਕਿਸੇ ਨੂੰ ਪਤਾ ਨਾ ਹੋਵੇ ਨਹੀਂ ਇਹ ਹੁੰਦੀ ਮੇਰੇ ਜ਼ਿਹਨ 'ਚ ਇਸ ਵਾਸਤੇ ਨਹੀਂ ਕਿ ਕਿਸੇ ਨੂੰ ਇਹਦੇ ਮਤਲਬ ਦਾ ਪਤਾ ਨਾ ਹੋਵੇ ਮੇਰੇ ਜ਼ਿਹਨ 'ਚ ਇਹ ਹੁੰਦੀ ਹੈ ਕਿ ਮੇਰਾ ਜਿਹੜਾ ਲਫ਼ਜ਼ ਹੈ ਨਾ ਇਹ ਉਹਨਾਂ ਖੜੀਜਾ ਆਇਆ ਗੁੰਮ ਹੋਇਆ ਆਇਆ ਅਤੇ ਇਹਦੀ ਥੋੜ੍ਹੀ ਜਿਹੀ ਨਾ ਉਹਨਾਂ ਢੂਡ ਹੋ ਜਾਵੇ ਦੀਪਾਲ ਹੋ ਜਾਵੇ ਲੋਕਾਂ ਨੂੰ ਪਤਾ ਲੱਗ ਜਾਏ ਵੀ ਕੋਈ ਲਫ਼ਜ਼ ਕੁਝ ਲਫ਼ਜ਼ ਨੇ ਜਿਹੜੇ ਅਗਰ ਕਿਤਾਬ ਦਾ ਨਾਂ ਹੋਵੇ ਜਾਂ ਨਜ਼ਮ ਦਾ ਤੇ ਫਿਰ ਜ਼ਾਹਿਰ ਹੈ ਕਿ ਲੋਕਾਂ ਨੇ ਉਹ ਇਹਨਾਂ ਵੇਖ ਕੇ ਉਹਨਾਂ ਆਖਣਾ ਯਾਰ ਕੀ ਹੈ ਵਾਹ ਵਾਹ ਇਹ ਵੀ ਬੜੀ ਅੱਛੀ ਗੱਲ ਹੈ ਹੁਣ ਇਹ ਜਿਹੜੇ ਤੁਹਾਡੇ ਚਲੋ ਹਿਰਖ ਤਾਂ ਆਮ ਫਿਰ ਵੀ ਥੋੜ੍ਹਾ ਸੀ ਵਰਤਨੇ ਆ ਲੇਕਿਨ ਹੂੰਗ ਔਰ ਹਿਡ ਘੱਟ ਵਰਤਨੇ ਮੈਂ ਤੁਹਾਨੂੰ ਦੱਸਣਾ ਹਿਰਖ ਜਿਹੜਾ ਹੈ ਨਾ ਇਹਦਾ ਅਗਰ ਤੁਸੀਂ ਉਹਨਾਂ ਪੂਰਾ ਉਹਨਾਂ ਮਾਨਵੀ ਇਤਬਾਰ ਨਾਲ ਲਵੋ ਨਾ ਤੇ ਹਿਰਖ ਇਹ ਆਮ ਇਹਨੂੰ ਲਿਆ ਜਾਂਦਾ ਦੁੱਖ 'ਚ ਲੇਕਿਨ ਇਸ ਤੋਂ ਅਗਲਾ ਸਟੈਪ ਜਿਹੜਾ ਨਾ ਇਹ ਉਹ ਦੁੱਖ ਹੈ ਹਿਰਖ ਜਿਹੜਾ ਬਜ਼ਾਹਿਰ ਇਨਸਾਨ 'ਚੋਂ ਖਤਮ ਹੋ ਗਿਆ ਹੋਵੇ ਲੇਕਿਨ ਉਹਨਾਂ ਕਿਧਰੇ ਨਾ ਕਿਧਰੇ
ਨਾ ਰਹਿ ਜਾਂਦਾ ਜਿਹਨੂੰ ਉਰਦੂ ਵਿੱਚ ਤੁਸੀਂ ਖਲਿਸ਼ ਆਉਂਦੇ ਹੋ। ਬਿਲਕੁਲ ਠੀਕ। ਅੱਛਾ, ਇਹ ਹਿਰਕ ਹੈ ਉਹ, ਤੇ ਹਿੜਕ ਉਹ ਆਸ, ਉਹ ਉਮੀਦ, ਉਹ ਉਡੀਕ ਜਿਹੜੀ ਬਜ਼ਾਹਿਰ ਖਤਮ ਹੋ ਗਈ ਹੋਵੇ ਲੇਕਿਨ ਤੁਹਾਡੇ ਅੰਦਰ ਮੌਜੂਦ ਹੋਵੇ, ਹਿੜਕ ਹੋਵੇ। ਤੇ ਹੂੰ ਸਾਡੇ ਸਾਂਦਲ ਬਾਰ ਵਿੱਚ ਦੋ ਸੈਂਸ ਵਿੱਚ ਇਹਨੂੰ ਇਸਤੇਮਾਲ ਕੀਤਾ, ਇੱਕ ਤਾਂ ਇਹ ਕਿਸੇ ਤਕਲੀਫ, ਕਿਸੇ ਕਰਬ, ਕਿਸੇ ਦੁੱਖ ਤੋਂ ਹੂੰਗਣਾ, ਕਰਾਹਣਾ, ਉਹ ਹੂੰਗ ਹੈ। ਜਿਹੜਾ ਮੇਰੀ ਹੈ ਕਿਤਾਬ ਦਾ ਹੈ ਨਾ, ਉਹ ਹੈ ਸਾਡਾ ਜਿਹੜਾ ਹੁੰਦਾ ਨਾ ਮਾਲ ਡੰਗਰ ਪਿੰਡਾਂ ਥਾਵਾਂ 'ਤੇ, ਅਤੇ ਉਹਦਾ ਜਿਹੜਾ ਛੇੜੂ ਹੁੰਦਾ ਉਹ ਮਾਲ ਨੂੰ ਉਠਾਉਣ ਵਾਸਤੇ ਨਾ, ਜਿਸ ਵੇਲੇ ਕੋਈ ਪਾਣੀ ਡਾਉਣ ਵਾਸਤੇ ਜਾਂ ਚਰਾਉਣ ਲਿਜਾਣਾ, ਅਤੇ ਉਹ ਇੱਕ ਆਵਾਜ਼ ਕੱਢਦਾ ਮਖਸੂਸ, ਹੂੰ ਹੂੰ ਹੂੰ, ਉਹ ਹੂੰ ਹੂੰ ਉਹ ਹੂੰਗੇ। ਇਹ ਜਿਹੜੀ ਕਿ ਬੜੀ ਪੁਰਾਣੀ ਬੋਲੀ, ਬੜੀ ਕਲਾਸੀਕਲ ਬੋਲੀ ਹੈ ਸਾਡੀ, ਇਹ ਕਿ ਉਹਨਾਂ ਰਾਂਝੇ ਹੂੰਗ ਮੱਝੀਆਂ ਨੂੰ ਮਾਰੀ ਤੇ ਲੋਕਾਂ ਬਾਣੇ ਮੋਰ ਬੋਲੇ। ਵਾਹ ਵਾਹ ਵਾਹ, ਬਿਲਕੁਲ। ਅੱਛਾ, ਇਹ ਮੈਂ ਇਸ ਲਈ ਨਿਖੇੜਾ ਕਰਨਾ ਚਾਹ ਰਹੀ ਸੀ, ਮੈਂ ਜਦੋਂ ਤੁਹਾਡੀ ਕਿਤਾਬਾਂ 'ਤੇ ਮਜ਼ਮੂਨ ਵੀ ਲਿਖਿਆ, ਹਾਂਜੀ ਬਹੁਤ ਵਾਲਾ, ਬਿਲਕੁਲ, ਅਤੇ ਉਦੋਂ ਵੀ ਮੈਂ ਤੁਹਾਡੇ ਨਾਲ ਗੱਲਬਾਤ ਕੀਤੀ ਸੀ, ਔਰ ਤੁਹਾਡੇ ਨਾਲ ਖਸੂਸਨ ਤੁਸੀਂ ਉਦੋਂ ਮੈਨੂੰ ਦੱਸਿਆ ਕਿ ਮੈਂ ਇਹਨਾਂ ਨੂੰ ਇੰਨਾ ਮਾਨਿਆਂ ਵਿੱਚ ਵਰਤਿਆ, ਅਤੇ ਅੱਜ ਵੀ ਤੁਸੀਂ ਬਹੁਤ ਸੋਹਣਾ ਉਹਦੀ ਤਸ਼ਰੀਹ ਕੀਤੀ ਹੈ ਕਿ ਹਿਰਖ ਦੀ ਜਿਹੜੀ ਤੁਸੀਂ ਮਾਸ਼ਾਅੱਲਾ ਕਿ ਬਾਜ਼ੂਕਾਰ ਜਿਹੜਾ ਇੱਕ ਦੁੱਖ ਹੁੰਦਾ, ਅਸੀਂ ਕਹਿੰਦੇ ਹਾਂ ਕਿ ਇਹ ਸਾਡਾ ਹੁਣ ਕੰਮ ਹੋ ਗਿਆ ਜਾਂ ਵੇਲਾ ਲੰਘ ਗਿਆ ਨਾ, ਤਾਂ ਸਮਝੀਦਾ ਕਿ ਇਹ ਦੁੱਖ ਖਤਮ ਹੋ ਗਿਆ। ਜਿਸ ਤਰ੍ਹਾਂ ਤੁਸੀਂ ਦੇਖੋ ਕਿਸੇ ਅਜ਼ੀਜ਼ ਦੀ ਮੌਤ ਹੁੰਦੀ ਹੈ, ਅਸੀਂ ਕੋਈ ਮਹੀਨੇ ਦੋ ਸਾਲ ਖਤਮ ਹੋ ਜਾਂਦਾ, ਲੇਕਿਨ ਉਹ ਦੁੱਖ ਕਿਧਰੇ ਨਾ ਕਿਧਰੇ ਚੌਕੜੀ ਮਾਰ ਕੇ ਬੈਠਾ ਜ਼ਰੂਰ ਹੁੰਦਾ। ਤੋ ਸਾਡੇ ਚ ਇੰਜ ਇਸਤੇਮਾਲ ਹੁੰਦਾ ਨਾ ਸੁਗਰਾ, ਕਿ ਕੋਈ ਉਹ ਇਹਨਾਂ ਬਿਲੀ ਪਾਸਟ ਵਿੱਚ ਮਾਜ਼ੀ ਵਿੱਚ ਹੋਇਆ ਹੋਇਆ ਹੁੰਦਾ, ਤੇ ਅਸੀਂ ਆਨੇ ਆ ਯਾਰ ਉਂਝ ਤਾਂ ਚਲੋ ਗੁਜ਼ਾਰਾ ਹੁੰਦਾ, ਇੱਕ ਹਿਰਕ ਹੈ। ਹਾਂ ਹਾਂ, ਵਾਹ ਵਾਹ ਵਾਹ, ਬਿਲਕੁਲ ਸਹੀ ਤੁਸੀਂ ਕਿਹਾ। ਤੁਸੀਂ ਹੁਣ ਕਲਾਮੇ ਸ਼ਾਇਰ ਬਾ ਜ਼ੁਬਾਨੇ ਸ਼ਾਇਰ ਅਸੀਂ ਸੁਣਿਆ ਹਮੇਸ਼ਾ, ਸਾਡਾ ਦਿਲ ਕਰਦਾ ਕਿ ਤੁਸੀਂ ਹੁਣ ਆਪਣੀ ਜ਼ੁਬਾਨ ਸਾਨੂੰ ਕੋਈ ਦੋ ਤਿੰਨ ਆਪਣੀਆਂ ਸੋਹਣੀਆਂ ਜਿਹੀਆਂ ਚੀਜ਼ਾਂ ਸੁਣਾ। ਮੈਂ ਤੁਹਾਨੂੰ ਦੋ ਨਜ਼ਮਾਂ ਸੁਣਾਵਾਂਗਾ ਜੀ, ਕਿਉਂਕਿ ਸਾਂਦਲ ਬਾਰ ਇਹ ਮੇਰਾ ਇਲਾਕਾ ਹੈ, ਸਾਂਦਲ ਬਾਰ ਦਾ ਮੈਂ ਵਸਨੀਕ ਹਾਂ। ਇੱਕ ਨਜ਼ਮ ਹੈ ਸਾਡਾ ਸਾਂਦਲ ਬਾਰ ਦਾ ਹੀਰੋ, ਜਿਹਨੂੰ ਕਿ ਉਹ ਇਹਨਾਂ ਬ੍ਰਿਟਿਸ਼ ਹਕੂਮਤ ਤਾਂ ਉਹਨਾਂ ਬਾਗੀਆਂ ਦੀ ਲਿਸਟ 'ਚ ਰੱਖਿਆ ਹੈ, ਲੇਕਿਨ ਸਾਡਾ ਤਾਂ ਉਹ ਹੀਰੋ ਹੈ ਭਗਤ ਸਿੰਘ, ਫਰੀਡਮ ਫਾਈਟਰ। ਸਾਂਦਲ ਬਾਰ ਦੇ ਦੋ ਫਰੀਡਮ ਫਾਈਟਰ ਨੇ ਜਿਹੜੇ ਬੜੇ ਕਾਬਲੇ ਜ਼ਿਕਰ ਨੇ, ਰਾਏ ਅਹਿਮਦ ਖਾਂ ਖਰਲ, ਉਹ ਇਬਤਦਾ ਹੈ, ਅਤੇ ਭਗਤ ਸਿੰਘ ਉਹਦੀ ਇੰਤਹਾ ਹੈ। ਭਗਤ ਸਿੰਘ ਨੇ ਤੋਂ ਬਾਅਦ ਫਿਰ ਅੰਗਰੇਜ਼ ਨੂੰ ਜਾਣਾ ਪਿਆ, ਅਤੇ ਇੱਕ ਨਜ਼ਮ ਹੈ ਭਗਤ ਸਿੰਘ ਦੇ ਹਵਾਲੇ ਨਾਲ, ਅਤੇ ਇੱਕ ਨਜ਼ਮ ਹੈ ਇੱਕ ਚੌਪੰਜਾ ਮਿਸਰਿਆਂ ਦੀ ਛਿਆਂ ਦੀ, ਉਹ ਵੀ ਸਾਡੇ ਆਪਣੇ ਵਸੇਬ ਦੀ ਹੈ ਕੁਰਲ। ਅੱਛਾ, ਅਤੇ ਰਾਏ ਅਹਿਮਦ ਖਾਂ ਖਰਲ ਵੀ ਤੁਹਾਡੀ ਬਰਾਦਰੀ 'ਚੋਂ ਨੇ? ਹਾਂਜੀ, ਉਹ ਵੀ ਖਰਲ ਨੇ, ਮੈਂ ਵੀ ਖਰਲ ਹਾਂ, ਬਸ ਬਿਲਕੁਲ ਜ਼ਿਆਦਾ ਕਲੋਜ਼ਦਾਰੀ ਨਹੀਂ। ਅੱਛਾ, ਠੀਕ ਹੈ। ਲੇਕਿਨ ਮੇਰੇ ਖਿਆਲ ਹੈ ਕਿ ਕੁਝ ਜ਼ਾਤਾਂ ਐਸੀਆਂ ਹੁੰਦੀਆਂ ਨੇ, ਕੁਝ ਸ਼ਖਸੀਅਤਾਂ, ਕਿ ਉਹਨਾਂ ਨਾਲ ਕਲੋਜ਼ ਤੁਹਾਡਾ ਕਰੀਬੀ ਰਿਸ਼ਤਾ ਨਾ ਹੋਵੇ ਲੇਕਿਨ ਫਿਰ ਵੀ ਬੜਾ ਗਹਿਰਾ ਰਿਸ਼ਤਾ ਹੁੰਦਾ। ਅੱਛਾ, ਬੜਾ ਅਕੀਦਤ ਮੰਨਦਾ। ਨਹੀਂ, ਮੈਂ ਇਸ ਲਈ ਕਹਿੰਦੀ ਕਿ ਰਾਏ ਅਹਿਮਦ ਖਾਂ ਖਰਲ ਜਿਹੜੇ ਨੇ ਉਹ ਤਾਂ ਸਾਡੇ ਪੰਜਾਬ ਦਾ ਮਾਨ ਨੇ ਨਾ, ਹੀਰੋ ਨੇ, ਹੀਰੋ ਨੇ, ਔਰ ਐਡੀ ਵੱਡੀ ਸਾਡੀ ਜਿਹੜੇ ਅਸੀਂ ਹਮੇਸ਼ਾ ਸਮਝਦੇ ਹਾਂ ਕਿ ਪੰਜਾਬ ਕੋਲੋਂ ਫਰੀਡਮ ਫਾਈਟਰ ਜਾਂ ਹੀਰੋ ਘੱਟ ਨੇ, ਜਦੋਂ ਰਾਏ ਅਹਿਮਦ ਖਾਂ ਖਰਲ ਦਾ ਨਾਂ ਆਉਂਦਾ ਤੇ ਸਾਡਾ ਸਿਰ ਉੱਚਾ ਹੋ ਜਾਂਦਾ। ਅੱਲਾ ਉਹਨਾਂ ਨੂੰ ਜੰਨਤ ਨਸੀਬ ਕਰੇ, ਔਰ ਉਹਨਾਂ ਦੀ ਰਾਹ ਤੇ ਜਿਹੜੇ ਅੱਜ ਦੇ ਦੌਰ ਦੇ ਨੌਜਵਾਨ ਨੇ ਉਹਨਾਂ ਨੂੰ ਪਤਾ ਲੱਗੇ। ਹਾਂਜੀ, ਮੈਂ ਇਸੇ ਵਾਸਤੇ ਇਹਨਾਂ ਦੇ ਬਾਰੇ, ਰਾਏ ਅਹਿਮਦ ਖਾਂ ਦੇ ਬਾਰੇ ਚ ਵੀ ਇੱਕ ਨਜ਼ਮ ਹੈ ਮੇਰੀ, ਬਿਲਕੁਲ ਬਿਲਕੁਲ, ਤੇ ਇੱਕ ਹੈ ਭਗਤ। ਔਰ ਦੂਸਰੀ ਗੱਲ, ਮੈਂ ਤੁਹਾਡੀ ਨਜ਼ਮ ਸੁਣਨ ਤੋਂ ਪਹਿਲਾਂ ਗੱਲ ਕਹਿੰਦੀ ਆ ਕਿ ਅੱਜ ਦੇ ਤੇ ਉਸ ਦੌਰ ਦੇ ਜਿਹੜੇ ਸਾਡੇ ਮਸਾਇਲ ਨੇ ਮੁਖਤਲਿਫ ਨੇ। ਅੱਜ ਦੇ ਸਾਡੇ ਨੌਜਵਾਨ ਨੂੰ ਆਪਣੇ ਮੁਲਕ ਨੂੰ ਆਜ਼ਾਦ ਕਰਾਉਣਾ ਮੁਆਸ਼ੀ ਗੁਲਾਮੀ ਤੋਂ, ਠੀਕ ਹੈ, ਕਿ ਉਹ ਮਿਹਨਤ ਕਰਨ, ਉਹ ਕੰਪਿਊਟਰ ਦਾ ਦੌਰ ਹੈ, ਉਹ ਮਿਹਨਤ ਕਰਨ, ਉਹ ਆਪਣੀਆਂ ਬਰਾਮਦਾਤ ਨੂੰ ਵਧਾਉਣ, ਔਰ ਉਹ ਮੁਆਸ਼ੀ ਤੌਰ 'ਤੇ ਪਾਕਿਸਤਾਨ ਨੂੰ ਆਜ਼ਾਦ ਕਰਨ, ਤਾਂ ਜੋ ਪਾਕਿਸਤਾਨ ਦਾ ਨਾਂ ਪੂਰੀ ਦੁਨੀਆਂ 'ਚ ਉੱਚਾ ਹੋਵੇ। ਜੀ ਬਿਸਮਿਲ੍ਲਾ। ਭਗਤ ਮੇਰੀ ਨਜ਼ਮ ਦਾ ਅਨੁਵਾਦ, ਭਗਤ ਸਾਂਦਲ ਬਾਰ ਨੂੰ ਮੂੰਹ 'ਤੇ ਲੈ ਆ, ਸਾਂਦਲ ਬਾਰ ਨੂੰ ਮੂੰਹ 'ਤੇ ਲੈ ਆ, ਭਾਵੇਂ ਉਸ ਤੋਂ ਸੌ ਚਵਾਲ ਆ। ਸਾਂਦਲ ਬਾਰ ਨੂੰ ਮੂੰਹ 'ਤੇ ਲੈ ਆ, ਭਾਵੇਂ ਉਸ ਤੋਂ ਸੌ ਚਵਾਲ ਆ, ਸਾਂਦਲ ਬਾਰ ਨੂੰ ਮੁੜ ਨਾ ਲੱਦਾ, ਭੈਂ ਕੇ ਰਾਠ ਅਜੇ ਆ ਜਿਹੜਾ, ਕਾਲੇ ਕੱਟ ਹਨੇਰ ਦੀ ਹਿੱਕ 'ਤੇ ਬਾਲ ਕੇ ਡੀਵਾ ਮੁੰਗ ਦੜਦਾ ਹਾ।
ਸਾਂਦਲ ਬਾਰ ਨੂੰ ਮੁੜ ਨਾ ਲੱਦਾ ਭੈਂ ਕੇ ਰਾਠ ਅਜੇ ਆ ਜਿਹੜਾ ਕਾਲੇ ਕੱਟ ਹਨੇਰ ਦੀ ਹਿੱਕ ਤੇ ਬਾਲ ਕੇ ਡੀਵਾ ਮੁੰਗ ਦਲਦਾ ਹਾ ਡੀਵਾ ਲਹੂ ਦੇ ਭਾ ਬਲਦਾ ਹਾ ਸਾਂਦਲ ਬਾਰ ਨੂੰ ਮੂੰਹ ਤੇ ਲੈ ਆ ਸਾਂਦਲ ਬਾਰ ਨੂੰ ਮੂੰਹ ਤੇ ਲੈ ਆ ਸਹੁੰ ਚਵਾਲਾ ਮੈਥੋਂ ਭਾਵੇਂ ਅੱਗੇ ਤਾਂ ਸਾਂਦਲ ਬਾਰ ਨੂੰ ਨਹੀਂ ਹੁਣ ਸ਼ਾਇਰਾਂ ਦਾ ਸਹੁੰ ਚਵਾਲਾ ਮੈਥੋਂ ਭਾਵੇਂ ਮੁੰਗ ਦਲਦਾ ਹਾ ਬਾਲ ਕੇ ਡੀਵਾ ਸਹੁੰ ਚਵਾਲਾ ਮੈਥੋਂ ਭਾਵੇਂ ਮੁੰਗ ਦਲਦਾ ਹਾ ਬਾਲ ਕੇ ਡੀਵਾ ਮੁੰਗ ਦਾ ਦਲਣਾ ਡੀਵਾ ਬਲਣਾ ਮੁੰਗ ਦਾ ਦਲਣਾ ਡੀਵਾ ਬਲਣਾ ਮਤਲਬ ਰਾਤ ਕਿਧਰੇ ਆਸ ਹੈ ਮਤਲਬ ਰਾਤ ਕਿਧਰੇ ਆਸ ਹੈ ਸਾਂਦਲ ਬਾਰੇ ਆਸ ਕਿਦੇ ਸਾਂਦਲ ਬਾਰੇ ਆਸ ਕਿਦੇ ਰਾਠਾਂ ਆਲੀ ਰਾਸ ਕਿਦੇ ਜਮਦੀਆਂ ਹਨ ਨੀ ਰਾਠ ਜੋ ਮਾਵਾਂ ਕਿਤੇ ਗਈਆਂ ਉਹ ਠੱਡੀਆਂ ਛਾਵਾਂ ਜਮਦੀਆਂ ਨੀ ਰਾਠ ਜੋ ਮਾਵਾਂ ਕਿਤੇ ਗਈਆਂ ਉਹ ਠੱਡੀਆਂ ਛਾਵਾਂ ਹੇਠ ਜਿਨ੍ਹਾਂ ਦੇ ਪਲਦੇ ਰਾਠ ਆਏ ਡੀਵੇ ਬਾਲ ਕੇ ਬਲਦੇ ਰਾਠ ਆਏ ਹੇਠ ਜਿਨ੍ਹਾਂ ਦੇ ਪਲਦੇ ਰਾਠ ਆਏ ਡੀਵਾ ਬਾਲ ਕੇ ਬਲਦੇ ਰਾਠ ਆਏ ਮੁੜ ਇੱਕ ਅਹਿਮਦ ਖਾਨ ਲਿਆ ਦੇ ਭਗਤ ਲਿਆ ਬਲੀਦਾਨ ਲਿਆ ਦੇ ਮੋੜੇ ਕਾਮਦ ਖਾਨ ਲਿਆ ਦੇ ਭਗਤ ਲਿਆ ਬਲੀਦਾਨ ਲਿਆ ਦੇ ਰਾਠ ਜੂਆਂ ਦਾ ਕੱਜ ਹੁੰਦੇ ਨੀ ਰਾਠ ਜੂਆਂ ਦਾ ਕੱਜ ਹੁੰਦੇ ਨੀ ਜੀਣ ਮਰਨ ਦਾ ਚੱਜ ਹੁੰਦੇ ਨੀ ਯਾ ਤਾਂ ਸਾਂਦਲ ਬਾਰੇ ਭੈੜੀਏ ਰਾਠ ਜਮਾ ਮੁੜ ਕੁੱਕ ਕਿਸੇ ਚੋਂ ਯਾ ਤਾਂ ਸਾਂਦਲ ਬਾਰੇ ਭੈੜੀਏ ਰਾਠ ਜਮਾ ਮੁੜ ਕੁੱਕ ਕਿਸੇ ਚੋਂ ਨਹੀਂ ਤੇ ਨਾਸਰ ਸੋਚੀ ਬਣਦਾ ਈ ਮਾਵਾਂ ਵਾਲਾ ਸਾਚੀ ਕੂੜ ਏ ਯਾ ਮੁੜ ਤੇਰੀ ਮਿੱਟੀ ਧੂੜ ਏ ਆਏ ਹਾਏ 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 ਵਾਹ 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 ਸੁਭਾਨ ਅੱਲਾ ਹੁਣ ਦੇਖੋ ਨਾ ਇੱਕ ਪੂਰਾ ਫਲਸਫਾ ਪੂਰੀ ਇੱਕ ਕਹਾਣੀ ਜਿਹੜੀ ਹੈ ਉਹਦੇ ਵਿੱਚ ਜਾ ਰਹੀ ਹੈ ਅਤੇ ਇਹ ਤੁਸੀਂ ਅਕਸਰ ਮੈਂ ਤੁਹਾਨੂੰ ਮੁਸ਼ਾਰਿਆਂ ਦੇਖਦੀ ਹਾਂ ਰਾਏ ਸਾਹਿਬ ਕਿ ਤੁਸੀਂ ਜ਼ਬਾਨੀ ਪੜ੍ਹ ਰਹੇ ਹੁੰਦੇ ਹੋ ਰੱਟਾ ਬੜਾ ਤੁਹਾਡਾ ਨਹੀਂ ਅਸਲ 'ਚ ਇਹਦੀ ਵਜ੍ਹਾ ਸੁਗਰਾ ਮੈਂ ਸ਼ੇਰ ਜਿਹੜਾ ਵੀ ਆਉਂਦਾ ਮੈਂ ਸਮਝਣਾ ਕਿ ਜਿਹੜਾ ਵੀ ਤਖਲੀਕਾਰ ਹੈ ਨਾ ਉਹਨੂੰ ਜਦੋਂ ਵੀ ਕੋਈ ਤਖਲੀਕ ਆਉਂਦੀ ਹੈ ਨਾ ਉਹਦੇ ਕੋਲ ਉਹਨੂੰ ਉਹਦੇ ਨਾਲ ਜੇ ਚੋਖਾ ਨਹੀਂ ਨਾ ਤੇ ਸੱਤ ਅੱਠ ਦਿਨ ਤਾਂ ਰਹਿਣਾ ਚਾਹੀਦਾ ਕੋਈ ਇੱਕ ਦੂਏ ਦੇ ਜਾਣੂ ਬਣਨ ਕਿਉਂਕਿ ਜਾਣੂ ਬਣੇ ਹੀ ਹੈਗਾ ਉਹ ਨਾ ਗੱਲ ਵੱਧਦੀ ਨਾ ਤੇ ਜਦੋਂ ਇੱਕ ਦੂਏ ਦੇ ਜਾਣੂ ਬਣਨਗੇ ਕੋਈ ਪਰਤਾਂ ਵਿੱਚ ਹੋਰ ਖੁੱਲਦੀਆਂ ਜਾਣਗੀਆਂ ਉਹ ਜਦੋਂ ਸੱਤ ਅੱਠ ਦਿਨ ਮੈਂ ਰਹਿਣਾ ਉਹਦੇ ਨਾਲ ਉਹ ਫਿਰ ਹੌਲੀ ਹੌਲੀ ਮੈਨੂੰ ਅਜ਼ਬਰ ਹੋ ਜਾਂਦੀ ਵਾਹ ਵਾਹ ਸੁਭਾਨ ਅੱਲਾ ਬੜੀ ਚੰਗੀ ਗੱਲ ਕੀਤੀ ਜੇ ਕਿ ਜਦੋਂ ਤੁਸੀਂ ਉਹਦੇ ਨਾਲ ਇੱਕ ਆਪਣੇ ਤਸੱਵਰ 'ਚ ਆਪਣੇ ਖਿਆਲ 'ਚ ਉਹਨੂੰ ਸੋਚਦੇ ਹੋ ਆਪਣੇ ਨਾਲ ਨਾਲ ਰੱਖਦੇ ਹੋ ਅਤੇ ਫਿਰ ਉਹ ਤੁਹਾਨੂੰ ਰੱਟੀ ਜਾਂਦੀ ਹੈ ਅਤੇ ਦੂਸਰੀ ਨਜ਼ਮ ਬਿਸਮਿਲ੍ਲਾ ਮੈਂ ਉਹ ਇੱਕ ਅੱਛਾ ਜੀ ਇਹ ਛੋਟੀ ਜਿਹੀ ਨਜ਼ਮ ਪੰਜਾਂ ਇਹ ਲਾਈਨਾਂ ਦੀ ਜਾਂ ਛਿਆਂ ਦੀ ਹੋਏਗੀ ਕੁਰਲ ਇਸ ਨਜ਼ਮ ਦਾ ਅਨੁਮਾਨ ਹੈ ਹੁਣ ਕੁਰਲ ਵੀ ਜ਼ਰਾ ਮੈਂ ਥੋੜ੍ਹਾ ਜਿਹਾ ਵਜ਼ਾਹਤ ਕਰ ਦਿਆਂ ਜੀ ਕੁਰਲ ਇੱਕ ਪਰਿੰਦਾ ਹੈ ਅੱਛਾ ਸ਼ਿਕਾਰੀ ਪਰਿੰਦਾ ਤੁਸੀਂ ਵੇਖਿਆ ਉਸੀ ਅਕਸਰ ਕਿ ਪਾਣੀ ਦੇ ਉੱਤੇ ਇੱਕ ਨਾ ਪਰਿੰਦਾ ਹੁੰਦਾ ਛੋੜ ਇੰਜ ਇੰਜ ਕਰਕੇ ਖੱਬ ਉਹ ਹਿਲਾਉਂਦਾ ਪਿਆ ਹੁੰਦਾ ਤੇ ਵੇਖ ਰਿਹਾ ਹੁੰਦਾ ਮੱਛੀ ਨੂੰ ਜਾਂ ਉਹਨੂੰ ਮੱਛੀ ਨਜ਼ਰ ਆਉਣੀ ਉਸ ਉਹਦੇ 'ਤੇ ਝਪਟਣਾ ਜਾਟ ਮਾਰਨੀ ਹੁਣ ਇਸ ਤੋਂ ਅਗਲੀ ਜਿਹੜੀ ਗੱਲ ਹੈ ਉਹ ਆਮ ਲੋਕਾਂ ਨੂੰ ਨਹੀਂ ਪਤਾ ਮੱਛੀ ਉਹਨਾਂ ਕੁਰਲ ਦੀ ਖੁਰਾਕ ਹੈ ਅਤੇ ਮੱਛੀ ਉਹਦੀ ਮੌਤ ਹੈ ਉਹ ਇਸ ਤਰ੍ਹਾਂ ਹੈ ਕਿ ਉਹਦੇ ਜਿਹੜੇ ਉਹਨਾਂ ਵੇਲੇ ਪੰਜੇ ਨੇ ਨਾ ਉਹਨਾਂ ਦੇ ਨਾਖੂਨ ਇੰਨੇ ਤੇਜ਼ ਨੇ ਕਿ ਉਹ ਜਦੋਂ ਝਪਟਦਾ ਹੈ ਨਾ ਝਪਟ ਅਤੇ ਉਹਦੇ ਉਹ ਨਾਖੂਨ ਵਿੱਚ ਉਹਦੇ ਪਵਸਤ ਹੋ ਜਾਂਦੇ ਨੇ ਮੱਛੀ ਦੇ ਹੁਣ ਜੇ ਤਾਂ ਮੱਛੀ ਇਹ ਹੌਲੀ ਅਤੇ ਉਹਨੇ ਚੁੱਕ ਲਈ ਅਤੇ ਉਹ ਕਿਸੇ ਦਰਖਤ 'ਤੇ ਬਹਿ ਕੇ ਖਾ ਲਈ ਅਤੇ ਜੇ ਉਹ ਮੱਛੀ ਬਾਰੀ ਤਾਂ ਉਹਨੇ ਉਹਨੂੰ ਥੱਲੇ ਲੈ ਜਾਣਾ ਅਤੇ ਉਹਦੀ ਮੌਤ ਹੋ ਗਈ ਇਸ ਤਨਾਜ਼ੁਰ ਵਿੱਚ ਹੈ ਨਾ ਪੰਜਾਂ ਛਿਆਂ ਲਾਈਨਾਂ ਦੀ ਕਿ ਮੀਂਹ ਫਾਂਡੇ ਦਾ ਇਹਨੂੰ ਇੱਕ ਵਾਰੀ ਛੱਡੋ ਜੀ ਜੀ ਮੀਂਹ ਫਾਂਡੇ ਦਾ
मंगर हनेरी, मी फांडे दा मंगर हनेरी भुगी टाणी जम्मू दीते, मी फांडे दा मंगर हनेरी भुगी टाणी जम्मू दीते कुरल एक बैठा वेख रहा है, हाय हाय हाय, कुरल एक बैठा वेख रहा है, वेख रहा है पानी उते तरदी मच्छी, हाय हाय, कुरल एक बैठा वेख रहा है पानी उते, पानी उते तरदी मच्छी बेफिक्री जई क्यों वांदी है, आहा आहा, मी फांडे दा मगर हनेरी भुगी टाणी जम्मू दीते कुरल एक बैठा वेख रहा है पानी उते तरदी मच्छी बेफिक्री जई क्यों वांदी है मेरी जाट किदे नू गई है, आहा वाह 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 सुभान अल्लाह वाह जी वाह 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 वाह। अच्छा जिस तरह होंगे ना बाज़ कात के तुहानू सोचना पैंदा जदों एक नज़म ख़त्म होंदी है ते तुहाडी जिहड़ी नज़म है अमूमन ते इबलाग जिहड़े लोकां दी मैं शायरी सुननी आ कि इस तरह होंदा कि आसान होंदा है ते तुहाडी शायरी जिहड़ी है उहदे अंदर एक गहरा राज होंदा है फलसफा होंदा है ते क्या तुहानू फिर हमेशा तशरीह भी करनी पैंदी है नाल? अच्छा मैं समझना के इबलाग हो रहा है शेर दा इन्ना हक बनता है कि उन्हों कोई सोच के समझे, हाँ हाँ वाह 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 सुभान अल्लाह बहुत अच्छी गल। मैं जो समझना कि शेर दा ये हक है ये सुनन वाले ते कि वो अपनी मर्जी नाल दी तशरीह करे जो मर्जी कड्ढे विच, लेकिन जिस तरह तुसी हुण नज़म पढ़ी है और उनवान दे हवाले नाल गल कीती है ये ते मेरे हल दसना चाहिए उनवान दे हवाले नाल गल कर लेनी चाहिए, बाकी शेर दे हवाले नाल गल कीतिया शेर घट जांदा घट जांदा है क्योंकि ये ते इंटरप्रिटेशन ते हर बंदा अपनी सत्ता दे मुताबिक करदा है अपनी सोच दे मुताबिक। हां बिल्कुल ठीक है ते होर तीसरी नज़म तू सुनानी सी नज़म एक होर सुना दे जी बिस्मिल्ला के मदारी नज़म दा उनवान है मदारी मदारी बहुत आला नज़म है माशाल्लाह जी। मैनू भी ते बंदा आखो मैनू भी ते बंदा आखो मैं भी बंदे आंगा भावे मेरे कोल तमाशा कोई नहीं, आय हाय, मैनू भी ते बंदा आखो मैं भी बंदे आंगा भावे मेरे कोल तमाशा कोई नहीं मेरे कोल तमाशा हाया मेरे कोल एक जोड़ा भी हा मेरे कोल तमाशा हाया मेरे कोल एक जोड़ा भी हा पर तमाशे जोड़े दे विच किन्ना कुछ राणा हुंदा है किन्ना कुछ मुकना कोई नहीं वाह पर तमाशे जोड़े दे विच किन्ना कुछ राणा हुंदा है किन्ना कुछ मुकना कोई नहीं मैनू बंदा आ के तेरे कोल तमाशा हाया तेरे कोल एक जोड़ा भी हा। वाह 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 तुसी देखो ना कि अच्छा मैं इहदी नज़म सुन नहीं रही बल्कि मैं इहदी नज़म देख रही हाँ कि मेरे सामने एक मदारी है और वो सारी सोच जिहड़ी एक इंसान जिहड़ा ना किसे नूं मुख रख के करदा है हुण तुसी मदारी नूं मुख रख के इक पूरा फलसफा बयान कीता है इंसान दा और असी सारे किसी ना किसी लैवल ते मदारी हाँ अपना अपना एक्ट कर रहे हैं ते असी हुण इस नज़म तो बाद गल करनी औखी है क्योंकि ये जिसमें तुसी कहने थोड़ी देर शायरी नाल रहना चाहिए ते मैं इहदा थोड़ी देर लुत्फ लैना चाहनी हाँ और असी जाने मुबीना अकबर कोल और उन्हां कोलों मुबीना हुण की सुनाओगे हुण बोलियां राय साहब दियां जी बिस Oh,
कदी वेख नी जाके तू शीशा हो, कदी वेख नी जाके तू शीशा, कदी वेख नी जाके तू शीशा, मैं वेखी तेरे विचों बोलदा, मैं वेखी तेरे विचों बोलदा, कदी वेख ਬਹੁਤ ਅੱਛਾ ਮਾਸ਼ਾਅੱਲਾ ਅੱਛਾ ਇਹਦਾ ਜਿਹੜਾ ਮੁਬੀਨਾ ਦਾ ਅੰਦਾਜ਼ ਵੀ ਹੈ ਨਾ ਬੋਲੀ ਅਸੀਂ ਜਿਹੜੇ ਪੁਰਾਣੇ ਸਾਡੇ ਲੋਕ ਗੀਤ ਗਾਉਣ ਵਾਲਿਆਂ ਦਾ ਲੱਗਦਾ ਕਿ ਦੁਬਾਰਾ ਉਹ ਵੀ ਤੁਸੀਂ ਰਿਵਾਈਵਲ ਕਰਾ ਦਿੱਤਾ ਹੈ ਨਾ ਬਹੁਤ ਖੂਬਸੂਰਤ ਜੀ ਜੀ ਹੋਰ ਸੁਣਾਓ ਕੋਈ ਸਾਰਾ ਲੁੱਟ ਕੇ ਤੇ ਲੈ ਗਈਓ ਸਟੇਸ਼ਨ ਹੈ ਸਾਰਾ ਲੁੱਟ ਕੇ ਤੇ ਲੈ ਗਈਓ ਸਟੇਸ਼ਨ ਹੋ
अच्छा हर बोली जड़ी है ना उदा एक वखरा अंग और फिर जड़ा एक सहर और पैगाम सुने अंदर है। अच्छा जड़ा पहले ही उन्होंने कहा कि सारा लुट के ले गई स्टेशन। अच्छा पता ही नहीं सी चल रहा कि वो कौन लुट के ले गया और फिर जदों गड्डी दा क्या तो वाकई ज़हन च आया कि कितनी चहल पहल होंदी है जदों स्टेशन ते और बाद जदों गड्डी टुर जांदी है ते कि अजीब तरह दी वीरानी जी छा जांदी है। हां जी नाले एक और पहलू है हां कि ਉਹ ਜਿਹੜਾ ਨਾ ਆਖਣ ਵਾਲਾ ਕਿ ਉਹਦਾ ਜਿਹੜਾ ਮਹਿਬੂਬ ਉਹ ਜਦੋਂ ਗੱਡੀ ਤੇ ਚੜ ਗਿਆ ਉਹਦੇ ਵਾਸਤੇ ਤਾਂ ਵੀਰਾਨੀ ਹੋ ਗਈ ਬਾਕੀ ਬੇਸ਼ੱਕ ਰੌਣਕ ਉਵੇਂ ਦੀ ਉਵੇਂ ਦੀ ਰਹੇਗੀ ਉਹਦੇ ਵਾਸਤੇ ਤਾਂ ਲੁੱਟਿਆ ਗਿਆ ਉਹਦੇ ਵਾਸਤੇ ਲੁੱਟਿਆ ਗਿਆ ਨਾ ਬੁਨਿਆਦੀ ਤੇ ਉਹੀ ਹੈ ਨਾ ਕਿ ਜਿਹੜਾ ਛੱਡਣ ਆਇਆ ਤੇ ਉਹਦੇ ਨਾਲ ਫਿਰ ਸਾਰਾ ਸਟੇਸ਼ਨ ਜਿਹੜਾ ਅੱਛਾ ਤੇ ਰਾਏ ਸਾਹਿਬ ਤੁਸੀਂ ਤੁਹਾਡੀਆਂ ਬਹੁਤ ਸਾਰੀਆਂ ਚੀਜ਼ਾਂ ਗਾਈਆਂ ਗਈਆਂ ਨੇ ਜੀ ਔਰ ਮੁਬੀਨਾ ਤੋਂ ਇਲਾਵਾ ਵੀ ਲੋਕਾਂ ਨੇ ਗਾਈਆਂ ਨੇ ਹਾਂਜੀ ਅੱਛਾ ਇਹ ਹੁਣ ਇੱਕ ਹੈ ਉਹ ਕੀ ਉਹਦਾ ਨਾਂ ਸ਼ਰਮਾ ਅੱਛਾ ਇੰਡੀਆ ਦਾ ਨੇ ਕੋਈ ਉਹ ਬੜੀ ਮਸ਼ਹੂਰ ਹੋਈ ਬਣਦੀ ਹੈ ਆਪਣਾ ਨੈੱਟ 'ਤੇ ਕੋਈ ਉਹਨਾਂ 332-33 ਮਿਲੀਅਨ ਉਹਦੇ ਇੱਕ ਗੀਤ ਆਇਆ ਹੈ ਉਹਨੂੰ ਅਸੀਂ ਸਬਸਕ੍ਰਾਈਬ ਕੀਤਾ ਹਾਂਜੀ ਅਤੇ ਉਹ ਤਾਂ ਕਾਫੀ ਉਹਨੇ ਅਗਲੇ ਦਿਨ ਮੈਂ ਤਾਂ ਆਪ ਹੈਰਾਨ ਹੋ ਗਿਆ ਕਿ ਉਹ ਕਿਸੇ ਨੇ ਨਾ ਹਸਨ ਨੂੰ ਭੇਜਿਆ ਅੱਛਾ ਉਹਨੇ ਮੇਰੀਆਂ ਬੋਲੀਆਂ ਗਾਈਆਂ ਨੇ ਆਪੇ ਹੀ ਉਹਨੇ ਕਿਧਰੇ ਨੈੱਟ ਤੋਂ ਲੈ ਕੇ ਨਾ ਅਤੇ ਉਹ ਉਹਨੇ ਵੀ ਗਾਈਆਂ ਨੇ ਹੋਰ ਵੀ ਲੋਕ ਇਹ ਜਿਹੜਾ ਵੀ ਸੁਣਦਾ ਹੈ ਬਜ਼ਾਹਿਰ ਹੈ ਬਿਲਕੁਲ ਲੇਕਿਨ ਮੇਰੇ ਹਾਲੇ ਕਿ ਤੁਹਾਡੀ ਸ਼ਾਇਰੀ ਨੂੰ ਸਮਝਣਾ ਜਿਹੜਾ ਉਹ ਕੋਈ ਐਡਾ ਆਸਾਨ ਨਹੀਂ ਆਮ ਬੰਦੇ ਵਾਸਤੇ ਔਰ ਤਾਲਬ ਇਲਮ ਵਾਸਤੇ ਉਸਦੇ ਲਈ ਇੱਕ ਪੂਰਾ ਮਾਹੌਲ ਹੋਣਾ ਚਾਹੀਦਾ ਹੈ ਔਰ ਤਫੀਮ ਦੀ ਉਹ ਸਤਾ ਵੀ ਹੋਣੀ ਚਾਹੀਦੀ ਹੈ ਇਸ ਲਈ ਤੁਸੀਂ ਮੁਬੀਨਾ ਨੂੰ ਜਦੋਂ ਮੈਂ ਸਮਝਦੀ ਕਿ ਹਰ ਚੀਜ਼ 'ਚ ਰੱਬ ਕੋਈ ਵਸੀਲਾ ਬਣਾਉਂਦਾ ਔਰ ਅਸੀਂ ਤਾਂ ਮੁਬੀਨਾ ਨੂੰ ਪਿਛਲੇ 8-10 ਸਾਲ ਤੋਂ ਦੇਖ ਰਹੇ ਹਾਂ ਤੁਹਾਡੇ ਨਾਲ ਔਰ ਤੁਸੀਂ ਜਦੋਂ ਇਹ ਸ਼ੁਰੂ ਇਹਨੇ ਕੀਤਾ ਤਾਂ ਉਦੋਂ ਲੱਗਦਾ ਨਹੀਂ ਸੀ ਕਿ ਮਾਸ਼ਾਅੱਲਾ ਇਤਨਾ ਖੂਬਸੂਰਤ ਇਹ ਗਾਏਗੀ ਔਰ ਦਿਲੋਂ ਔਰ ਰੂਹ ਮਨੋਂ ਗਾਏਗੀ ਅਤੇ ਬਹੁਤ ਅੱਛਾ ਇਹਨੇ ਕਿਸੇ ਨੇ ਆਖਿਆ ਸੀ ਜਿਵੇਂ ਕਿਸੇ ਨੇ ਆਖਿਆ ਸੀ ਕਿ ਫਲਾਣਾ ਤਾਂ ਉਹ ਨਾ ਪੈਦਾ ਹੀ ਫਲਾਣੇ ਦੀ ਆਪਣਾ ਕਲਾਮ ਗਾਉਣ ਵਾਸਤੇ ਕਿਸੇ ਨੇ ਨਾ ਇਹਨੂੰ ਆਖਿਆ ਉੱਥੇ ਇੱਕ ਕਿਸੇ ਪ੍ਰੋਗਰਾਮ ਵਿੱਚ ਕਿ ਮੁਬੀਨਾ ਸਿਰਫ ਪੈਦਾ ਹੀ ਇਸ ਵਾਸਤੇ ਹੋਈ ਕਿ ਰਾਏ ਮੁਹੰਮਦ ਖਾਨ ਨਾਸਰ ਦਾ ਕਲਾਮ ਵਾਹ ਵਾਹ ਸੁਭਾਨ ਅੱਲਾ ਤੇ ਮੁਬੀਨਾ ਦਾ ਵੀ ਤਾਲਕ ਤੁਹਾਡੇ ਨਨਕਾਣਾ ਸਾਹਿਬ ਤੋਂ ਮੇਰੇ ਪਿੰਡ ਦੀ ਬੱਚੀ ਤੇ ਤੁਸੀਂ ਗਜ਼ਲ ਕੋਈ ਸਾਨੂੰ ਸੁਣਾਓ ਹਾਂਜੀ ਗਜ਼ਲ ਬਿਸਮਿਲ੍ਲਾ ਦੋ ਚਾਰ ਬੋਲੀਆਂ ਹੈਂ ਨਵੀਆਂ ਉਹ ਮੈਂ ਸ਼ੇਅਰ ਕਰਦੇ ਆ ਤੇ ਫਿਰ ਗਜ਼ਲ ਨਹੀਂ ਬੋਲੀਆਂ ਤੁਹਾਨੂੰ ਵੱਖਰੀਆਂ ਸੁਣਾਓ ਨਾ ਜ਼ਿਆਦਾ ਸੁਣਾਓ ਦੋ ਚਾਰ ਕਿਉਂ ਸੁਣਾਉਂਦੇ ਹੋ ਜ਼ਿਆਦਾ ਸੁਣਾਓ ਚਲੋ ਗਜ਼ਲ ਮੈਂ ਜੀ ਬਿਸਮਿਲ੍ਲਾ ਗਜ਼ਲਾਂ ਬਲਕਿ ਦੋ ਤਿੰਨ ਸੁਣਾਓ ਤੁਸੀਂ ਗਜ਼ਲ ਸੁਣਾਈ ਨਹੀਂ ਸਾਨੂੰ ਪਾਲੂ ਵਿਹੜਾ ਹੱਦ ਬਣਦਾ ਹੈ ਪਾਲੂ ਵਿਹੜਾ ਹੱਦ ਬਣਦਾ ਹੈ ਹੱਦ ਬਣਦਾ ਹੈ ਮੁੜ ਜਾ ਰੋੜਾ ਕੱਦ ਬਣਦਾ ਹੈ ਵਾਹ ਪਾਲੂ ਵਿਹੜਾ ਹੱਦ ਬਣਦਾ ਹੈ ਮੁੜ ਜਾ ਰੋੜਾ ਕੱਦ ਬਣਦਾ ਹੈ ਤੇ ਸ਼ੇਰ ਵੇਖੇ ਸੁਗਰਾ ਕੇ ਵੇਖ ਕੇ ਤੈਨੂੰ ਸੰਭਲਣ ਤੀਕਰ ਵੇਖ ਕੇ ਤੈਨੂੰ ਸੰਭਲਣ ਤੀਕਰ ਸੰਭਲਣ ਤੀਕਰ ਚੋਖਾ ਸਾਰਾ ਪਦ ਬਣਦਾ ਹੈ ਵਾਹ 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 ਸੁਭਾਨ ਵੇਖ ਕੇ ਤੈਨੂੰ ਸੰਭਲਣ ਤੀਕਰ ਚੋਖਾ ਸਾਰਾ ਪਦ ਬਣਦਾ ਹੈ ਤੇ ਸ਼ੇਰ ਵੇਖੀ ਕੇ ਅੰਬਰ ਨਹੀਂ ਵੇਖ ਕੇ ਤੈਨੂੰ ਸੰਭਲਣ ਤੀਕਰ ਚੋਖਾ ਸਾਰਾ ਪਦ ਬਣਦਾ ਹੈ ਹਾਲੀ ਰੰਗਾਂ ਓਲੇ ਬੈਠਾ ਹਾਲੀ ਰੰਗਾਂ ਓਲੇ ਬੈਠਾ ਵੇਖੋ ਮੰਜ਼ਰ ਕਦ ਬਣਦਾ ਹੈ ਵਾਹ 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 ਸੁਭਾਨ ਅੱਲਾ ਵਾਹ ਜੀ ਵਾਹ ਹਾਲੀ ਰੰਗਾਂ ਓਲੇ ਬੈਠਾ ਵੇਖੋ ਮੰਜ਼ਰ ਵਾਹ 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 ਕਦ ਬਣਦਾ ਹੈ ਕਿਉਂ ਬਈ ਓਹਨੂੰ ਕਿਉਂ ਨਾ ਵੇਖਾਂ
ਕਿਉਂ ਬਈ ਉਹਨੂੰ ਕਿਉਂ ਨਾ ਵੇਖਾਂ ਉਹਨੂੰ ਕਿਉਂ ਨਾ ਵੇਖਾਂ ਉਹਨੂੰ ਵੇਖਣ ਜਦ ਬਣਦਾ ਹੈ ਆਹਾ ਹਾ ਵਾਹ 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 ਸੁਭਾਨ ਕਿਉਂ ਬਈ ਉਹਨੂੰ ਕਿਉਂ ਨਾ ਵੇਖਾਂ ਹੁਣ ਤੁਸੀਂ ਦੇਖੋਗੇ ਇੱਕ ਤਾਰੀਫ ਜਿਹੜੀ ਨਾ ਆਪਣੇ ਮਹਿਬੂਬ ਦੀ ਬੜੀ ਕੀਤੀ ਜਾਂਦੀ ਹੈ ਕਿ ਉਹਦੀ ਅੱਖਾਂ ਸੋਹਣੀਆਂ ਨੇ ਹੋਣ ਸੋਹਣੇ ਨੱਕ ਸੋਹਣੇ ਫਲਾਂ ਤੁਸੀਂ ਹੱਦ ਮੁਕਾ ਦਿੱਤੀ ਹੈ ਕਿਉਂ ਬਈ ਵਾਹ ਉਹਨੂੰ ਕਿਉਂ ਨਾ ਵੇਖਾਂ ਆਹਾ ਉਹਨੂੰ ਵੇਖਣ ਜਦ ਬਣਦਾ ਬਣਦਾ ਹੈ लाश तू खोवे ए फलसफा वेख लाश तू खोवे परछावां ते लाश तू खोवे परछावां ते तां हस्ती दा रद बनदा है लाश तू खोवे परछावां ते तां हस्ती दा रद बनदा है वेख ओनू झक झक के नासर नहीं नहीं ये नहीं हां रुस के टुरिया जांदा ही ना सर रुस के टुरिया जांदा ही ना सर तेरा मंगरू साध बनदा है वाह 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 हाय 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 वाह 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 सुभान अल्लाह वाह जी वाह वाह हुन तुसी देखो ए सहले मुमतना भी है छोटी बहर भी है और एक बड़ी गल के रुस के जान वाले नु बुलाना पिछू फर्ज है रुस के टुरिया जांदा ही ना सर तेरा मंगरू साध बनदा है वाह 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 सुभान अल्लाह जी एक और शेर फरमाओ एक गजल और दे बिस्मिल्लाह ओए ना चांद शेर दोन सुना देना बिस्मिल्लाह के पोड़ दाने नू पींदा रांदा है पोड़ दाने नू पींदा रांदा है दाना मोड़ भी जींदा रांदा है ते भलियां दा पद बोल पवे ते भलियां दा पद बोल पवे ते सदियां तीक सुनिंदा रांदा है वाह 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 बहुत अच्छा ते शेर वेख्या जे के दुनिया दे जो मंगर टुरे ओ दुनिया दे जो मंगर टुरे ओ ओड़क तक धरकींदा रांदा है वाह ते शेर वेख्या जे सुगरा के नेजे ते बस हिक्के ही पड़े है नेजे ते बस हिक्के ही पड़िया है उंज कुरान पढ़ींदा रांदा है वाह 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 ते तू जा ए मैं ते की मैं ते की जे तू जावे ते मैं ते की जे तू जावे ते बुआ भी मन खींदा रांदा है वाह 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 मन खींदा रहंदा यानी उन्नू भी अफसोस हाय हाय मैं ते की जे तू जावे ते बुआ भी मन खींदा रांदा है होर दिला ना समझ बवी कुछ होर दिला ना समझ बवी कुछ टकरियां हाल पुछिंदा रांदा वाह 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 ते मैं अथरू नू की पीना है मैं अथरू नू की पीना है अथरू मैनू पींदा रांदा है वाह वाह सुभान अल्लाह ते शेर वेख्या जे के वेख बवे अच्छा इनू शेर नू विचो वेख्या जे वेख बवे जे होर किसे वल वेख बवे जे होर किसे वल ਅੱਖ ਨਾਲ ਦਿਲ ਕਸਰਿੰਦਾ ਰਾਂਦਾ ਵਾਹ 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 ਅੱਖ ਨਾਲ ਵੇਖ ਬਵੇ ਜੇ ਹੋਰ ਕਿਸੇ ਵੱਲ ਅੱਖ ਨਾਲ ਦਿਲ ਕਸਰਿੰਦਾ ਰਾਂਦਾ ਵੇਲੇ ਦੀ ਕੀ ਦੱਸਾਂ ਨਾ ਹਾਂ ਉਹਨਾਂ ਕੱਲ ਮੈਂ ਉਸ ਗਲੀ ਵਿੱਚ ਆਇਆ ਕੱਲ ਮੈਂ ਉਸ ਗਲੀ ਵਿੱਚ ਆਇਆ ਜਿੱਥੇ ਬੰਦਾ ਜੀਂਦਾ ਰਹਿੰਦਾ ਹਾਏ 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 ਵਾਹ ਵਾਹ ਕੱਲ ਮੈਂ ਉਸ ਗਲੀ ਵਿੱਚ ਆਇਆ ਆਹਾ ਜਿੱਥੇ ਬੰਦਾ ਜੀਂਦਾ ਰਹਿੰਦਾ ਹੈ ਵੇਲੇ ਦੀ ਕੀ ਦੱਸਾਂ ਨਾਸਰ ਆਪੇ ਪਾੜ ਕੇ ਸਿੰਦਾ ਰਹਿੰਦਾ ਹੈ ਵਾਹ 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 ਸੁਭਾਨ ਅੱਲਾ ਮੁਹੱਬਤ ਦਿਆਂ ਜਜ਼ਬਿਆਂ ਵਿੱਚ ਗੁੰਦੀ ਹੋਈ ਗਜ਼ਲ ਔਰ ਇੱਕ ਇੱਕ ਸ਼ੇਰ ਜਿਹੜਾ ਨਾ ਉਹ ਦਿਲ ਵਿੱਚ ਘਰ ਕਰਨ ਵਾਲਾ ਸਲਾਮਤ ਰਵੋ ਔਰ ਸ਼ੇਰ ਦੁਬਾਰਾ ਸੁਣਾ ਦਿਓ ਕਿ ਉਹਨੂੰ ਵੇਖਣ ਬਣਦਾ ਕਿਉਂ ਬਈ ਉਹਨੂੰ ਕਿਉਂ ਨਾ ਵੇਖਾਂ ਉਹਨੂੰ ਵੇਖਣ ਜਦ ਬਣਦਾ ਹੈ ਆਹਾ ਵਾਹ ਵਾਹ ਸੁਭਾਨ ਜੀ ਮੁਬੀਨਾ ਤੁਸੀਂ ਗਜ਼ਲ ਹੀ ਪੇਸ਼ ਕਰਨੀ ਆ ਜੀ ਬਿਸਮਿਲ੍ਲਾ ਇਹ ਗਜ਼ਲ ਇਹਦਾ ਮਤਲਬ ਹੈ ਕਿ ਆਖਸੂ ਉਸ ਦੁਆਰੇ ਤੀਕਰ ਜਾਣਾ ਹੈ ਆਖਸੂ ਉਸ ਦੁਆਰੇ ਤੀਕਰ ਜਾਣਾ ਹੈ
ਤਾਂ ਇਸ ਪੈਂਡੇ ਰਸਤੇ ਤੀਕਰ ਜਾਣਾ ਹੈ। ਵਾਹ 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 ਸੁਭਾਨ ਅੱਲਾਹ ਵਾਹ ਵਾਹ ਆਖ ਸੋਸ ਦੁਆਰੇ ਤੀਕਰ ਆਖ ਸੋਸ ਆਹ
ਮਾਸ਼ਾਅੱਲਾ ਇਤਨਾ ਮੁਸ਼ਕਿਲ ਕਲਾਮ ਔਰ ਇਹਨੂੰ ਨਿਭਾਉਣਾ ਔਰ ਜਿਸ ਤਰ੍ਹਾਂ ਫਿਰ ਤੁਸੀਂ ਉਹਦਾ ਇਬਲਾ ਹੋ ਰਿਹਾ ਸੀ ਪਤਾ ਚੱਲ ਰਿਹਾ ਸੀ ਕਿ ਗੱਲ ਕਿਹੜੀ ਗੱਲ ਕੀਤੀ ਗਈ ਹੈ ਔਰ ਸ਼ਾਇਰ ਦੇ ਖਾਬ ਨੂੰ ਆਵਾਜ਼ ਦੇ ਰਾਹੀਂ ਲੋਕਾਂ ਤੱਕ ਅਪਣਾਉਣਾ ਬੜੀ ਵੱਡੀ ਇੱਕ ਖੂਬੀ ਹੈ ਅਤੇ ਮੁਬੀਨਾ ਤੁਹਾਡੇ ਲਈ ਬੜੀਆਂ ਦੁਆਵਾਂ ਨੇ ਔਰ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਦਿਨਾਂ 'ਚ ਤੁਸੀਂ ਹੋਰ ਬਹੁਤ ਅੱਛਾ ਕਲਾਮ ਰਾਏ ਮੁਹੰਮਦ ਖਾਨ ਨਾਸਰ ਦਾ ਔਰ ਬਾਕੀ ਵੀ ਗਾਓਗੇ ਔਰ ਸੂਫੀਆਂ ਨੂੰ ਰਾਏ ਸਾਹਿਬ ਵੀ ਅੱਜ ਦੇ ਦੌਰ ਦੇ ਸੂਫੀ ਨੇ ਅਸੀਂ ਮੈਂ ਕਿਉਂਕਿ ਰਾਏ ਸਾਹਿਬ ਦੇ ਹਵਾਲੇ ਨਾਲ ਇਸ ਲਈ ਗੱਲ ਕਰ ਰਹੀ ਹਾਂ ਕਿ ਮੈਂ ਇਹਨਾਂ ਨੂੰ ਜਾਣਦੀ ਹਾਂ ਔਰ ਬੜੀ ਵਾਰੀ ਮੈਨੂੰ ਇਹਨਾਂ ਦੇ ਡੇਰੇ 'ਤੇ ਜਾਣ ਦਾ ਵੀ ਇਤਫਾਕ ਹੋਇਆ ਕਿਉਂਕਿ ਨਨਕਾਣਾ ਸਾਹਿਬ ਜਦੋਂ ਵੀ ਜਾਈਦਾ ਹੈ ਅਤੇ ਅਸੀਂ ਫਿਰ ਇਹਨਾਂ ਦੇ ਡੇਰੇ ਤੋਂ ਹੋ ਕੇ ਆਈਦਾ ਕਿਉਂਕਿ ਇਹ ਨਹੀਂ ਹੋ ਸਕਦਾ ਕਿ ਸਾਨੂੰ ਇਹ ਮਾਫ਼ ਕਰ ਦੇਣ ਅਸੀਂ ਉੱਥੇ ਜਾ ਕੇ ਅਤੇ ਨਾ ਪੜੀਏ ਮਨ ਸੂਫੀ ਪ੍ਰੋਗਰਾਮ ਅਸੀਂ ਕੀਤਾ ਤਾਂ ਵੀ ਰਾਏ ਸਾਹਿਬ ਨੂੰ ਬੜੀ ਖੇਚਲ ਦਿੱਤੀ ਪੀ ਟੀ ਵੀ ਦਾ ਪ੍ਰੋਗਰਾਮ ਸੀ ਇਸ ਤੋਂ ਬਾਅਦ ਇੱਕ ਡਰਾਮਾ ਪੀ ਟੀ ਵੀ ਲਈ ਮੈਂ ਲਿਖਿਆ ਉੱਥੇ ਵੀ ਸਾਰੀ ਰਿਕਾਰਡਿੰਗ ਰਾਏ ਸਾਹਿਬ ਦੇ ਘਰ ਹੋਈ ਔਰ ਫਿਰ ਜਦੋਂ ਵੀ ਨਨਕਾਣਾ ਸਾਹਿਬ ਜਾਈਦਾ ਅਤੇ ਰਾਏ ਸਾਹਿਬ ਨਾਲ ਇੱਕ ਖਾਸ ਬੈਠਕ ਵੀ ਰਹਿੰਦੀ ਹੈ ਔਰ ਉਹਦੇ ਮੈਂ ਸਾਰਾ ਦੱਸਣ ਦਾ ਮਕਸਦ ਇਹ ਕਿ ਮੈਂ ਇਹਨਾਂ ਦਾ ਜਿਹੜਾ ਵਿਹਾਰ ਤੱਕਿਆ ਇਹਨਾਂ ਦਾ ਰਹਿਣ ਸਹਿਣ ਤੱਕਿਆ ਆਪਣੀ ਅੱਖੀਂ ਇੱਕ ਤਾਂ ਹੁੰਦਾ ਨਾ ਬੰਦਾ ਗੱਲ ਸੁਣਦਾ ਜੀ ਬੰਦਾ ਬੜਾ ਚੰਗਾ ਬੜਾ ਬੀਬਾ ਹੈ ਬੜਾ ਅਤੇ ਮੈਂ ਇਹਨਾਂ ਨੂੰ ਅੱਖੀਂ ਤੱਕਿਆ ਕਿ ਇੱਕ ਦਰਵੇਸ਼ ਸਿਫਤ ਇਨਸਾਨ ਨੇ ਰੱਬ ਨੇ ਬੜਾ ਕੁਝ ਦਿੱਤਾ ਹੈ ਲੇਕਿਨ ਇੱਕ ਮਿੱਟੇ ਹੋਏ ਇਨਸਾਨ ਨੇ ਦਰਵੇਸ਼ ਇਨਸਾਨ ਨੇ ਔਰ ਲੁਕਾਈ ਨਾਲ ਮੁਹੱਬਤ ਕਰਨ ਦਾ ਅੰਦਾਜ਼ ਇਹਨਾਂ ਦਾ ਆਪਣੇ ਘਰ ਵਿੱਚ ਜਿਸ ਤਰ੍ਹਾਂ ਰਹਿੰਦੇ ਨੇ ਉਹ ਸਾਰਾ ਅਤੇ ਰੱਬ ਕਰੇ ਕਿ ਤੁਸੀਂ ਤਸੱਵਫ ਦੇ ਸਿਲਸਿਲੇ 'ਚ ਵੀ ਅੱਗੇ ਵਧੋ ਔਰ ਸ਼ਾਇਰੀ ਨੂੰ ਵੀ ਪੰਜਾਬੀ ਜ਼ਬਾਨ ਦੀ ਜਿਹੜੀ ਇੱਕ ਤੁਸੀਂ ਬੜੋਤਰੀ ਲਈ ਕੋਸ਼ਿਸ਼ ਕਰ ਰਹੇ ਹੋ ਕਿਉਂਕਿ ਮੈਂ ਸਮਝਦੀ ਹਾਂ ਕਿ ਅਗਰ ਅੱਜ ਬੋਲੀ ਨੂੰ ਦੁਬਾਰਾ ਉਹ ਮੁਕਾਮ ਮਿਲ ਰਿਹਾ ਕਿ ਬੜੇ ਲੋਕ ਮੈਂ ਵੀ ਬੋਲੀ ਲਿਖ ਰਹੀ ਹਾਂ ਹੋਰ ਵੀ ਲੋਕ ਲਿਖ ਰਹੇ ਨੇ ਤਾਂ ਉਹਦੇ 'ਚ ਵੀ ਰਾਏ ਮੁਹੰਮਦ ਖਾਨ ਨਾਸਰ ਨੂੰ ਸਾਨੂੰ ਸਲਾਹਣਾ ਕਰਨੀ ਪਏਗੀ ਕਿਉਂਕਿ ਇਹਨਾਂ ਨੇ ਦੁਬਾਰਾ ਸਾਨੂੰ ਦੱਸਿਆ ਕਿ ਇਸ ਪਾਸੇ ਟੁਰੋ ਇਹ ਆਪਣੀਆਂ ਜਿਹੜੀਆਂ ਸਾਡੀਆਂ ਗਵਾਚੀਆਂ ਹੋਈਆਂ ਸਿਨਫਾਂ ਨੇ ਇਹਨਾਂ ਨੂੰ ਵੀ ਅਸੀਂ ਨਾਲ ਲੈ ਕੇ ਤੁਰੀਏ ਔਰ ਹੁਣ ਲੋਕ ਮੇਰੇ ਹਾਲੇ ਕੋਈ ਵੀ ਸ਼ਾਇਰ ਐਸਾ ਨਹੀਂ ਕਿ ਜਿਹਨੇ ਕੁਝ ਨਾ ਕੁਝ ਬੋਲੀਆਂ ਨਾ ਲਿਖੀਆਂ ਹੋਣ ਪੰਜਾਬੀ ਦੀਆਂ ਬੋਲੀਆਂ ਉਰਦੂ ਵਿੱਚ ਵੀ ਬੰਦੇ ਲਿਖਣ ਲੱਗ ਪਏ ਟੱਪੇ ਮਾਈਏ ਵੀ ਅਤੇ ਕਿਉਂਕਿ ਅਸੀਂ ਜਿਹੜਾ ਰਾਏ ਸਾਹਿਬ ਕੀ ਤੁਸੀਂ ਸਮਝਦੇ ਹੋ ਕਿ ਜਿਹੜਾ ਸਾਡਾ ਇੱਕ ਸਾਡੇ ਅੰਦਰ ਦਾ ਦੁੱਖ ਹੈ ਹਿਰਖ ਹੈ ਹੁਣ ਜਦੋਂ ਮੁਬੀਨਾ ਗਾ ਰਹੀ ਸੀ ਨਾ ਤਾਂ ਮੈਨੂੰ ਇਹਦੀ ਆਵਾਜ਼ ਵਿੱਚ ਵੀ ਇੱਕ ਅਜੀਬ ਤਰ੍ਹਾਂ ਦਾ ਕਰਬ ਦਿਸ ਰਿਹਾ ਸੀ ਜਿਹੜਾ ਰੂਹ ਦਾ ਕਰਬ ਹੁੰਦਾ ਹੈ ਜਿਹੜਾ ਸੂਫੀਜ਼ਮ ਦਾ ਵੀ ਤੁਸੀਂ ਸਮਝੋ ਕਿ ਤੱਤ ਹੈ ਅਤੇ ਉਹ ਇਹ ਜਿਹੜੀ ਅਸੀਂ ਬੋਲੀ 'ਚ ਇਜ਼ਹਾਰ ਕਰਨੇ ਹਾਂ ਟੱਪੇ ਮਾਈ 'ਚ ਅਸੀਂ ਵਾਕਿਆਤਨ ਆਪਣਾ ਮਨ ਇਜ਼ਹਾਰ ਕਰ ਰਹੇ ਹੁੰਦੇ ਹਾਂ ਹੈ ਨਾ ਦੋ ਮਿਸਰਿਆਂ 'ਚ ਅਸੀਂ ਵੱਡੀ ਗੱਲ ਕਰ ਦਿੰਦੇ ਹਾਂ ਔਰ ਇਹ ਸ਼ਾਇਦ ਸਾਡੇ ਰੂਹ ਦੀ ਔਰ ਸਾਡੇ ਦਿਲ ਦੀ ਆਵਾਜ਼ ਹੈ ਅਤੇ ਹੁਣ ਤੁਸੀਂ ਸਾਨੂੰ ਅਖੀਰ 'ਚ ਕੁਝ ਹੋਰ ਸੁਣਾਓ ਬੋਲੀਆਂ ਸੁਣਾਓ ਬੋਲੀਆਂ ਸੁਣਾਓ ਬਿਸਮਿਲਾ ਸ਼ਲੋਕ ਇੱਕ ਦੋ ਜੀ ਬਿਸਮਿਲਾ ਸ਼ਲੋਕ ਦੋ ਤਿੰਨ ਜੀ ਬਿਸਮਿਲਾ ਬੂਰ ਨੂੰ ਆਖ ਹਨੇਰੀਏ ਬੂਰ ਨੂੰ ਆਖ ਹਨੇਰੀਏ ਅੱਜ ਆਪਣਾ ਆਪ ਸੰਭਾਲ ਬੂਰ ਨੂੰ ਆਖ ਹਨੇਰੀਏ ਅੱਜ ਆਪਣਾ ਆਪ ਸੰਭਾਲ ਮੁੜ ਚੰਗੇ ਬਾਜਾ ਤੁਲਸੇ
जे रस है टाणी नाल वाह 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 ते उठनी जिंदे वैरने आ चोग सावां दी चोग वाह उठनी जिंदे वैरने वाह आ चोग सावां दी चोग हाय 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 साडे पल्ले सोग बिगानड़े असी होर तरह दे लोग आहा वाह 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 सावां दी चोग वाह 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 आहा ते एक नासर एक नासर पद दुरेडड़ा उन परछावे नु इस सेंस च अगे उन बहुत घट लिया गया होएगा वाह वाह एक नासर पद दुरेडड़ा आहा उत्तों वाख परछावां नाल वाह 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 एक नासर पद दुरेडड़ा उत्तों वाख परछावां नाल पेंडा आपे ही जागना ही भावे लख परछावां नाल आहा आहा वाह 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 उहदा भी आसरा ना घर आहा वाह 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 सुभान एक नासर पद दुरेडड़ा उत्तों वाख परछावां नाल पेंडा आपे ही जागना ही भावे लख परछावां नाल ते स्वा नू आख अंगारिया स्वा नू आख अंगारिया तू झट एक और उड़ीक स्वा नू आख अंगारिया दे फलसफा पे क्या स्वा नू आख अंगारिया तू झट एक होर उड़ीक हेक तेरा होवन कारने मैं भांबड़ छड़े डीक वाह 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 सुभान अल्लाह वाह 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 आखरी श्लोक के ता तंदूर मछाणिए ता तंदूर मछाणिए झब बालन सुक्का बाल ता तंदूर मछाणिए झब बालन सुक्का बाल तेरे सिर ते बदल कालड़े उत्तों वाह पुरे दी नाल आहा वाह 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 सुभान अल्लाह ते आओ दिलबर जानिया मैं जिंद करा कुर्बान वाह आओ दिलबर जानिया मैं जिंद करा कुर्बान ए होर मेरे किस कारने मैं रखी तेरे कान वाह वाह सुभान अल्लाह वाह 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 बहुत अच्छा माशाल्लाह माइए टप्पे ते अगे मुबीना ने सुना दिते तुहानू गीत दी शकल ते माइए दो चार इन्हां च वी तुसी ओ जिहड़ा काफी आला ते ओ जिहड़ा ओ ना कह रहे सी के मैथों होर ना मंग मैनू मैथों होर ना मंग मैनू जिन्ना कुआ कोल तेरे ਪਾਲੂ ਉਹਨਾਂ ਤਾਂ ਰੰਗ ਮੈਨੂੰ ਹਾਏ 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 ਆਹਾ ਹਾ ਮੈਥੋਂ ਹੋਰ ਨਾ ਮੰਗ ਮੈਨੂੰ ਆਹਾ ਵਾਹ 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 ਮੈਥੋਂ ਹੋਰ ਨਾ ਮੰਗ ਮੈਨੂੰ ਜਿੰਨਾ ਕੁਆ ਕੋਲ ਤੇਰੇ ਪਹਿਲਾਂ ਉਹਨਾਂ ਪਾਲੂ ਉਹਨਾਂ ਤਾਂ ਰੰਗ ਮੈਨੂੰ ਆਹਾ ਤੇ ਕਿਉਂ ਘੱਟ ਮੈਨੂੰ ਦਿਸਣਾ ਹੈ ਆਹਾ ਕਿਉਂ ਘੱਟ ਮੈਨੂੰ ਦਿਸਣਾ ਹੈ ਅੱਖੀ ਉੱਤੇ ਬੂਰ ਆਵੇ ਜਿਹੜਾ ਜੱਟ ਮੈਨੂੰ ਦਿਸਣਾ ਹੈ ਵਾਹ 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 ਕਿਉਂ ਘੱਟ ਮੈਨੂੰ ਦਿਸਣਾ ਹੈ ਤੇ ਮੇਰਾ ਹਾਲ ਵੰਜਾ ਛੱਡਿਆ ਮੇਰਾ ਹਾਲ ਵੰਜਾ ਛੱਡਿਆ ਵਰੇ ਵਾਲੇ ਦੇ ਰੁੱਸਿਆ ਪੂਰਾ ਸਾਲ ਵੰਜਾ ਛੱਡਿਆ ਵਾਹ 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 ਸੁਭਾਨ ਅੱਲਾ ਵਾਹ ਜੀ ਮੇਰਾ ਹਾਲ ਵੰਜਾ ਛੱਡਿਆ ਤੇ ਮਾਇਆ ਵੇਖਿਆ ਜੇ ਕਿ ਕਿੱਥੇ ਯਾਰ ਖੜਾਇਆ ਈ ਕਿੱਥੇ ਯਾਰ ਖੜਾਇਆ ਈ ਡੂਡਣ ਦੱਸਦਾ ਏ ਪਾਲੀ ਵਾਰ ਖੜਾਇਆ ਈ ਹਾਏ ਹਾਏ ਆਹਾ ਕਿੱਥੇ ਯਾਰ ਖੜਾਇਆ ਆਹਾ ਡੂਡਣ ਦੱਸਦਾ ਏ ਪਾਲੀ ਵਾਰ ਆਹਾ ਖੜਾਇਆ ਈ ਹਾਏ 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 ਵਾਹ ਵਾਹ ਕਿੱਥੇ ਯਾਰ ਖੜਾਇਆ ਈ ਵਾਹ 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 ਤੇ ਸ਼ਾਲਾ ਮੌਤਾ ਨਾ ਆਵਣ ਹਾਏ ਸ਼ਾਲਾ ਮੌਤਾਂ ਨਾ ਆਵਣ ਚੁੱਲਿਆਂ ਚ ਦੱਬ ਉਗਦੀ
ਜਦੋਂ ਬਲਦੀਆਂ ਬੁੱਝ ਜਾਵਣ ਛਾਲਾ ਮੌਤਾਂ ਨਾ ਆਵਣ ਤੇ ਭਾਵੇਂ ਕਾਲਕ ਲੱਖ ਉਗੜੀ ਭਾਵੇਂ ਕਾਲਕ ਲੱਖ ਉਗੜੀ ਲੱਖ ਉਗੜੀ ਰਾਤਾਂ ਮੁੱਕ ਜਾਣਾ ਹੈ ਜਦੋਂ ਫਜਰਾਂ ਦੀ ਅੱਖ ਉਗੜੀ ਭਾਵੇਂ ਕਾਲਕ ਲੱਖ ਉਗੜੀ ਵਾਹ ਵਾਹ ਸੁਭਾਨ ਅੱਲਾਹ ਬਹੁਤ ਅੱਛਾ ਮਾਸ਼ਾਅੱਲਾ ਸਲਾਮਤ ਰਹੋ ਤੇ ਬੋਲੀਆਂ ਦੋ ਚਾਰ ਵਾਹ ਵਾਹ ਬੋਲੀਆਂ ਸੁਣਾਓਗੇ ਹੋਰ ਕੁਝ ਬੋਲੀ ਸੁਣਾਓ ਨਾ ਬਿਸਮਿਲਲਾ ਅੱਗੇ ਬੋਲੀ ਨਹੀਂ ਨਾ ਸੁਣਾਈ ਨਹੀਂ ਨਹੀਂ ਸੁਣਾਓ ਸੁਣੋ ਇਹ ਸੁਗਰਾ ਨਵੀਆਂ ਬੋਲੀਆਂ ਬਿਲਕੁਲ ਨਵੀਆਂ ਬਿਸਮਿਲਲਾ ਕਿ ਮੇਰਾ ਮੇਰੇ ਨਾਲੋਂ ਅੱਗੇ ਪਰਛਾਵਾਂ ਮੇਰਾ ਮੇਰੇ ਨਾਲੋਂ ਅੱਗੇ ਪਰਛਾਵਾਂ ਮੈਂ ਕੰਡ ਕੀਤੀ ਚਾਨਣ ਨੂੰ ਹਾਏ ਹਾਏ ਮੇਰਾ ਮੇਰੇ ਨਾਲੋਂ ਅੱਗੇ ਪਰਛਾਵਾਂ ਮੈਂ ਕੰਡ ਕੀਤੀ ਚਾਨਣ ਨੂੰ ਵਾਹ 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 ਸੁਭਾਨ ਅੱਲਾ ਆਹ ਆਹ ਕੰਡ ਕੀਤੀ ਚਾਨਣ ਨੂੰ ਵਾਹ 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 ਤੇ ਕਦੀ ਕਦੀ ਗੱਤੇ ਨੇ ਤੂੰ ਪੱਖੂਆਂ ਨੂੰ ਭੋਰੇ ਕਦੀ ਗੱਤੇ ਨੇ ਤੂੰ ਪੱਖੂਆਂ ਨੂੰ ਭੋਰੇ ਪੋਟਿਆਂ ਤੇ ਰੱਬ ਗਿਣਨਾ ਆਏ ਹਾਏ ਆਏ ਹਾਏ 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 ਵਾਹ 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 ਕਦੀ ਗੱਤੇ ਨੇ ਤੂੰ ਪੱਖੂਆਂ ਨੂੰ ਭੋਰੇ ਪੋਟਿਆਂ ਤੇ ਰੱਬ ਗਿਣਨਾ ਹੈ ਤੇ ਕਿੱਥੋਂ ਚਾਹ ਕੇ ਕਿੱਥੋਂ ਚਾਹ ਕੇ ਚਾ ਕਿੱਥੇ ਮੈਨੂੰ ਰੱਖੀ ਕਿੱਥੋਂ ਚਾਹ ਕੇ ਚਾ ਕਿੱਥੇ ਮੈਨੂੰ ਰੱਖੀ ਮੈਂ ਜੱਟ ਪਿੱਛੋਂ ਵਿਕਦਾ ਪਿਆ ਕਿੱਥੋਂ ਚਾਹ ਕੇ ਚਾ ਕਿੱਥੇ ਮੈਨੂੰ ਰੱਖੀ ਮੈਂ ਜੱਟ ਪਿੱਛੋਂ ਵਿਕਦਾ ਪਿਆ ਤੇ ਮੈਥੋਂ ਫੁੱਲਾਂ ਤੇ ਤਰੇਲ ਨਹੀਂ ਵਖੀਂਦੀ ਮੈਥੋਂ ਫੁੱਲਾਂ ਤੇ ਤਰੇਲ ਨਹੀਂ ਵਖੀਂਦੀ ਤੂੰ ਪਿੱਪਣਾ ਤੇ ਹੰਝੂ ਆਖਣਾ ਆਹਾ ਵਾਹ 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 ਸੁਭਾਨ ਅੱਲਾ ਸਲਾਮਤ ਰਹੋ ਤੇ ਬੋਲੀ ਵੇਖਿਆ ਜੇ ਕਿ ਹੁੱਕਾ ਰੱਖ ਲਾ ਬਖਾ ਕੇ ਡੇਰੇਦਾਰਾ ਹੁੱਕਾ ਰੱਖ ਲਾ ਬਖਾ ਕੇ ਡੇਰੇਦਾਰਾ ਪੁਰਾਣੇ ਨਹੀਂ ਆਉਣਾ ਦੱਸ ਕੇ ਹਾਏ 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 ਵੈਰੀ ਗੁੱਡ ਬਹੁਤ ਅੱਛਾ ਜ਼ਬਰਦਸਤ ਹੁੱਕਾ ਰੱਖ ਲਾ ਬਖਾ ਕੇ ਡੇਰੇਦਾਰਾ ਪੁਰਾਣੇ ਨਹੀਂ ਆਉਣਾ ਦੱਸ ਕੇ ਤੇ ਸੁਗਰਾ ਬਿਲਖਸੋਸ ਤੁਸੀਂ ਵੀ ਗੌਰ ਕਰਿਆ ਜੇ ਬੋਲੀ ਤੇ ਕਿ ਫੁੱਲ ਕਿੱਕਰਾਂ ਦੇ ਹੋ ਗਏ ਨੇ ਫਲੀਆਂ ਵਾਹ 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 ਫੁੱਲ ਕਿੱਕਰਾਂ ਦੇ ਹੋ ਗਏ ਨੇ ਫਲੀਆਂ ਨੀ ਅੰਮਾ ਤੈਨੂੰ ਕੋ ਨਹੀਂ ਦਿਸਿਆ ਆਏ ਹਾਏ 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 ਵਾਹ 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 ਫੁੱਲ ਕਿੱਕਰਾਂ ਦੇ ਹੋ ਗਏ ਨੇ ਫਲੀਆਂ ਨੀ ਅੰਮਾ ਤੈਨੂੰ ਕੋ ਨਹੀਂ ਦਿਸਿਆ ਨੀ ਅੰਮਾ ਤੈਨੂੰ ਕੋ ਨਹੀਂ ਦਿਸਿਆ ਤੇ ਮਾਵਾਂ ਧੀਆਂ ਸ਼ਾਮੀ ਬਹਿ ਗਈਆਂ ਇਕੱਠੀਆਂ ਉਹ ਸ਼ਾਮ ਪੂਰੀ ਰਾਤ ਖਾ ਗਈ ਤੇ ਬੋਲੀ ਵੇਖਿਆ ਜੇ ਕਿ ਮਿੱਠਾ ਰੋ ਨਾਲੋਂ ਮਾਹੀਆ ਜੇ ਨਾ ਹੁੰਦਾ ਮਿੱਠਾ ਰੋ ਨਾਲੋਂ ਮਾਹੀਆ ਜੇ ਨਾ ਹੁੰਦਾ ਵੇਲਣੇ ਚ ਮੋਏ ਲੱਗਦੇ ਵਾਹ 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 ਸੁਭਾਨ ਅੱਲਾ ਵਾਹ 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 ਮਿੱਠਾ ਰੋ ਨਾਲੋਂ ਮਾਹੀਆ ਜੇ ਨਾ ਹੁੰਦਾ ਵਾਹ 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 ਵੇਲਣੇ ਚੋਂ ਮੋਏ ਲੱਗਦੇ ਵਾਹ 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 ਸੁਭਾਨ ਅੱਲਾ ਵਾਹ ਜੀ ਵਾਹ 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 ਅੱਛਾ ਤੁਹਾਡੀਆਂ ਹੁਣ ਬੋਲੀਆਂ ਵਿੱਚ ਰਿਆਜ਼ਤ ਵੀ ਹੈ ਔਰ ਤਸੱਵਫ ਦਾ ਜਿਸ ਤਰ੍ਹਾਂ ਜ਼ਾਹਿਰ ਪ੍ਰਸਤਾਂ ਦੇ ਹਵਾਲੇ ਨਾਲ ਸੂਫੀਆਂ ਨੇ ਇੱਕ ਗੱਲ ਕੀਤੀ ਤੁਸੀਂ ਉਹ ਜਿਹੜਾ ਪੋਟੇ ਤੇ ਰੱਬ ਗਿਣਨਾ ਹੈ ਤੁਸੀਂ ਦੇਖੋ ਨਾ ਹੁਣ ਨਵੇਂ ਅੰਗ ਨਾਲ ਨਵੇਂ ਅੰਦਾਜ਼ ਨਾਲ ਗੱਲ ਕੀਤੀ ਲੇਕਿਨ ਗੱਲ ਹੋਈ ਹੈ ਕਿ ਤੁਸੀਂ ਅਗਰ ਬੰਦਿਆਂ ਦੇ ਹਕੂਕ ਪੂਰੇ ਨਹੀਂ ਕਰਦੇ ਕਦੀ ਪੱਖੂਆਂ ਨੂੰ ਗੱਤੇ ਨੇ ਤੂੰ ਬੋਰੇ ਤੇ ਉਹ ਤੁਸੀਂ ਪੱਖੋਂ ਤੇ ਤੁਸੀਂ ਪੂਰੀ ਕਾਇਨਾਤ ਹੀ ਸ਼ਾਮਿਲ ਕਰ ਲਈ ਇਨਸਾਨ ਔਰ ਜਿੰਨੇ ਵੀ ਜਾਨਦਾਰ ਨੇ ਔਰ ਜਿਸ ਤਰ੍ਹਾਂ ਫਿਰ ਚਾਨਣ ਨਾਲ ਇਹ ਵੀ ਇੱਕ ਬਗਾਵਤ ਦਾ ਰੰਗ ਹੈ ਔਰ ਆਪਣੇ ਆਪ ਨੂੰ ਵੱਖਰਾ ਕਰਨ ਦਾ ਹਜੂਮ ਚੋਂ ਕੱਢਣ ਦਾ ਬੜਾ ਖੂਬਸੂਰਤ ਔਰ ਸਲਾਮਤ ਰਹੋ ਤੁਸੀਂ ਮੁਬੀਨਾ ਹੁਣ ਕੋਈ ਸਾਨੂੰ ਸੁਣਾਉਣਾ ਹੈ ਕਿ ਦੁਆਵਾਂ ਕਰਾਣੀਆਂ ਸਾਡੇ ਕੋਲ ਜੀ ਜਲੰਧਰ ਪਾਕ ਦੇ ਇੱਕ ਹੈ ਜੀ ਕਾਫੀ ਉਹ ਸੁਣਾ ਦਿੰਦੀ ਹਾਂ ਜੀ ਜੀ ਸੁਣਾਓ ਬਿਸਮਿਲਲਾ
मिला लन चन माया, मिला लन चन माया, तेरे दर उत्तों हो आईया। मिला लन चन माया, मिला लन चन माया, तेरे दर उत्तों हो आईया। ते खिड़ दिया सदरा दी, मैं खिड़ दिया सदरा दी, सारी ले खुशबू आईया। चन माया मिला लेन, चन माया तेरे दारी उतु हो आईया। लाल सखी सरदार कलंदर वसदाए हर दिल दे अंदर। लाल सखी सरदार कलंदर वसदाए हर दिल दे अंदर। चकीता फड़ के मुकद्दर नाल चकीता, लालन लालो
वाह सुभान अल्लाह, बहुत ही खूबसूरत। और राय साहब बहुत सोहनिया गल्लां तुहाडे नाल होईआं, तुहाडी शायरी सुनी और मुबीना ने बहुत खूबसूरत कलाम तुहाडा पेश कीता। आखिर विच तुसीं सानूं कोई अपना कलाम जिहड़ा इनायत करना चाहो। मैं हाजरी लवाउणी हुंदी है करबला वाले सारी इंसानियत दे अलंबरदार मोहसन एहसान करन वाले उन्हां दे हजूर, तो उस तो पालू एक अपने वसेब अपनी धरती माँ अपनी बोली दे हवाले नाल एक गल करनी हुंदी कि जे तां बंदे दे पैर भोए ते हैन ते मुड़ बंदा अपने बार ते खड़ा है, ते जे पैर भोए ते कोई नहीं ते मुड़ बंदा फाए लगा होया है ते उंदा भार ही उंदी मौत है। इस वास्ते अपने बाला नू अपने आप नू अपनी भोए ते खिलारो, तुसी ना तुहाडा भार तुहाडी मौत नहीं बनेगा बल्कि तुहानू सुरखरू करेगा। बिस्मिल्लाह शाद। सवेरा एक छोटी जी नज़्म है करबला वालियां दे हवाले नाल के करबल चलिए जाके उत्थों, करबल चलिए जाके उत्थों काल समय दियां रातां दे लई फिर सवेरा लैके आईए। वाह। करबल चलिए जाके उत्थों काल समय दियां रातां दे लई फिर सवेरा लैके आईए, सुनिया उत्थे होर तली ते सुनिया उत्थे होर तली ते काल समय दियां रातां दे लई कई सवेरे रख के बैठा। वाह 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 सुभान अल्लाह, वाह जी वाह, बहुत शुक्रिया राय मोहम्मद खान आसिर साहब, सलामत रहो, तुसीं आज आए ते एडियां चंगीआं गल्लां होईआं, शायरी सुनी असीं और साडा दिल साडा साडी रूह खुश होई। मुबीना अकबर बहुत शुक्रिया, सलामत रहो और मैनू इजाज़त दिओ, रब रखा।